जस टीवी देख रहे हो तुसी, मैं के पी सिंह टू द पॉइंट तुहाडा सब का स्वागत करदा। ये चिट्ठी जिस नाल पहला भी मैं एक प्रोग्राम का आगाज़ किया सीगा, अज फिर उस चिट्ठी की गल हो रही है। ये चिट्ठी केंद्र सरकार ने भेजी, सद्दा दिता किसानों नूं, किसानों ने फैसला किया कि असी मीटिंग में शामिल होवांगे। किसान वार वार पुछते रहे कि साडे नाल मीटिंग कौन करेगा, खेतीबाड़ी सकत्तर तां नहीं कल्ले करनगे, इहो जिहे सवाल उठते रहे। पर इन सवालों के विचाले भारतीय जनता पार्टी जां केंद्र सरकार वालों कोई इहो जिहा हुंगारा नहीं मिलिया जिन्हां नाल किसानों नूं समझ आ सके। पर किसान कहिंदे असीं नहीं चाहुंदे सी कोई इहो जिहा सुनेहा जावे कि किसान गलबात करन नूं तैयार नहीं हैगे, किसान जथेबंदियां गलबात करन नूं तैयार नहीं हैगियां, इस लई उह मीटिंग विच जाणा चाहुंदे सीगे। मीटिंग विच गए ते उत्थों जिस तरीके नाल असीं इस तों पिछली डिबेट छड्डी सीगी, उस डिबेट विच वी कहा सीगा हो सकदा कि किसान वाकआउट कर जाण। उही कुछ होया, किसान वाकआउट करके ते बैठक बेसिट्टा हो गई। इस तो बाद अगली रणनीति की होगी उस बारे फैसला हो जाएगा। तो इस किसानों ने अपमान दसिया, जिहड़ियां विरोधी धिरां हैगियां उन्हां ने भी कहा कि बेइज्जत किया गया किसानों नूं, बहुत सारे सवाल उठे। पर केंद्र दे वजीर आ जिहड़े कुछ वल्लों यह दावा किया जा रहा कि केंद्रीय मंत्री उत्थे बैठ रहे सी, उन्होंने आउणे सीगे ते किसानों ने सुने नहीं। हुण किन्ने किसी नहीं सुनी, सारे सवाल होण के बेसिट्टा बैठक का की निकलेगा सिट्टा। इस सारे मुद्दे ते किसान आगू वो भी गुस्से में दिखाई देते, विरोधी धिरां उन्होंने अपनी सियासत की, तो कुल मिला के सारा ने क्या की कुछ पहला सुन। कोई मंत्री नहीं सद्या जिहड़े साडे सत्ता आगू से बोलने वास्ते तैयार करे जी, उन्होंने एक गल कही थी भी पहला तो तुसी पंजाब चलते मंत्री क्यों भेजे ने जी, ते चन्ने को रद्द करो तुसी, मतलब जन्ने तक रही नहीं करते, कोई सरकार का मंत्री नहीं बहिंदा उन्ना चिर कोई गल नहीं चल सकती। बस असी जिहड़ा आपदा उन्होंने लिखा हुआ सीगा खरड़ा, असी उह फड़ा के आपदा आ गया। गुस्सा तां है कि किसानां नूं नारे भी लाए ने मोदी के खिलाफ, जच के नारे लाए ने, वह चाहते जी भी मीटिंग होर करिए, अफसर ही कहते जी कल, मतलब मंत्री कोई नहीं सीगा, वह तो असी जवाब देता भी आई नहीं मीटिंग करांगे। डबल पॉलिसी अपना रहे हो, एक पासे साडे नाल गलबात नूं गल कर रहे, दूजे पासे सत मंत्री पंजाब दे विच एक किसान अंदोलन के खिलाफ कंपेन करने लिए भेज रहे हो, ये बारे सानू जवाब दो। जो इत्थे गलबात करने वास्ते आए हैं, लेकिन गलबात करने वास्ते इत्थे कोई भी केंद्रीय सरकार वालों कृषि मंत्रालय वालों कोई भी उत्थे मंत्री जां कोई नहीं आया, एक सिर्फ सैकटरी सी, सैकटरी दे नाल जोड़ी गलबात हुई है और उहदे नाल गल बड़ी दलीला की गई भी तुसीं ये दसो एक पासे तो तुसीं जिहड़ा सद्दे पत्र दे रहे हो बुला रहे हो, दूसरे पासे जिहड़े केंद्रीय मंत्री ने वह पंजाब दे विच जो मूवमेंट किसानां दी चल रही है उहनूं फेल करन वास्ते बराबर ते जिहड़ा जाके तो उन्होंने प्रचार शुरू कर रहा है, ये साढ़े ना एक किस्म की वो लड़ाई विडन वास्ते गए थे। मैं उही करदा कि एक बहुत बड़ा इंसल्ट किया है सेंटरी सरकार ने। पहली गल तुसी जथेबंदी नूं बुलाउंदे हो, फिर तुसी एक सैकटरी की ड्यूटी लाने, जेडे सैकटरी को फैसला कर ही नहीं सकता, घट तो घट मिनिस्टर या प्राइम मिनिस्टर या उन्होंने बीजेपी की टॉप लीडरशिप गवर्नमेंट की होनी चाहिए है, आह तो मैं लगता सही मेहनत इंसल्ट किया। एक पासे तो तुसी मंत्रियां दी भीड़ ला रहे हो कि आके इत्थे पंजाब च किसानां नाल गल करन, लेकिन जद आही किसान तुसी बुला के दिल्ली बुला तो थोड़ा मंत्री भी नहीं मिल सकता। असी तो आस करदे सी कि प्रधानमंत्री जी विच पैणगे, क्योंकि इन्ना पानी हुण सिर ते उपरों लंघ गया है, इन्ने हालात बिगड़न वाले हो गए ने देश भर च कि प्रधानमंत्री जी सुनणगे, लेकिन वह तो छड्डो कृषि मंत्री दी भी नहीं सुने। दिल्ली दे विच किसानां नूं बुला के जिस तरीके नाल केंद्र ने बेइज्जत कीता है, किसान हाहाकार करते हुए बाहर निकले है और एक तरफ मोदी साहब बुला के मीटिंग का बहाना ला के उन्हें बुलाते हैं, दूसरी तरफ अठ उन्होंने मंत्री ये वक् वक् जगह जाके प्रेस कॉन्फ्रेंसा कर रहे हैं और किसानों नूं चिढ़ा रहे हैं, और आज कैबिनेट दी पंजाब दी मीटिंग हो रही है, जल्दी विधानसभा का सैशन बुलावेंगे, ये सारे बिल रद्द करांगे और केंद्र सरकार के खिलाफ मोर्चा लगाएगी पंजाब सरकार। ते उस समय मन की बात करने वाले प्रधानमंत्री साहब जिहड़े इन्निया लखां दी तादाद नूं रिप्रेजेंट करदे किसान जथेबंदियां दे आगुआं नूं नहीं मिल सकदे हैगे, ते मैं समझदा कि इस तों वध मंदभागा और अनफॉर्चुनेट कोई नहीं हो सकदा हैगा। एक पासे इन्हां किसान वीरां नूं उत्थे बुलाया जांदा ते दूजे पासे केंद्र सरकार आपदे अठ वजीरां नूं
ਕਿਸਾਨਾਂ ਨੂੰ ਸਮਝਾਉਣ ਦੇ ਲਈ ਪੰਜਾਬ ਦੇ ਵਿੱਚ ਡਿਪਿਊਟ ਕਰਦੀ ਹੈ। ਮੈਂ ਸਮਝਦਾ ਕਿ ਇਹ ਬਹੁਤ ਹੀ ਗਲਤ ਤਰੀਕਾ ਹੈ। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਜਿਹੜਾ ਅਸੀਂ ਪੁੱਛਾਂ ਕਿ ਵੱਡਾ ਸਵਾਲ ਅਸੀਂ ਇਹ ਪੁੱਛਾਂ ਕਿ ਖੇਤੀ ਕਾਨੂੰਨਾਂ 'ਤੇ ਸੱਦੀ ਬੈਠਕ ਵਿੱਚੋਂ ਕਿਸਾਨਾਂ ਨੇ ਵਾਕਆਊਟ ਕਰਕੇ ਕੇਂਦਰ ਸਰਕਾਰ ਨੂੰ ਕਿਹੜੀ ਗੁੰਝਲ 'ਚ ਫਸਾਇਆ। ਇਸ ਸਵਾਲ 'ਤੇ ਅਸੀਂ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਦਾ ਤਾਰਫ ਕਰਾ ਰਿਹਾ ਹਰਨੇਕ ਸਿੰਘ, BKU ਡਕੌਂਦਾ ਦੇ ਆਗੂ ਨੇ, ਦਰਸ਼ਨ ਸਿੰਘ ਨੈਨੇਵਾਲ ਇਹ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਆ, ਕੁਲਦੀਪ ਸਿੰਘ ਫੈਤ ਇਹ MLA ਨੇ ਕਾਂਗਰਸ ਤੋਂ, ਇਕਬਾਲ ਸਿੰਘ ਚੋਦਾ ਸਾਬਕਾ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਸਾਰੇ ਮੈਂ ਉਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਸਰ। ਬਿਨਾਂ ਟਾਈਮ ਗਵਾਏ ਸਿੱਧਾ ਦਰਸ਼ਨ ਸਿੰਘ ਤੁਹਾਡੇ ਤੋਂ ਸਵਾਲ ਕਰਨਾ ਮੈਂ ਜ਼ਰੂਰ ਚਾਹੂੰਗਾ। ਦਰਸ਼ਨ ਸਿੰਘ ਜੀ, ਮੈਂ ਉਸੇ ਡਿਬੇਟ ਨੂੰ ਅੱਗੇ ਵਧਾ ਰਿਹਾ ਸਰ ਜਿੱਥੋਂ ਡਿਬੇਟ ਮੈਂ ਛੱਡੀ ਸੀਗੀ। ਮੈਂ ਪਹਿਲਾ ਸਵਾਲ ਤੁਹਾਨੂੰ ਇਹੀ ਕੀਤਾ ਸੀ ਸਰ, ਮੀਟਿੰਗ ਕਿਹਦੇ ਨਾਲ ਹੋਣ ਜਾ ਰਹੀ ਹੈ? ਤੁਸੀਂ ਸਰ ਉਦੋਂ ਵੀ ਨਹੀਂ ਜਵਾਬ ਦਿੱਤਾ ਸੀਗਾ, ਅੱਜ ਤੁਹਾਡੇ ਕੋਲ ਕੋਈ ਜਵਾਬ ਹੈਗਾ ਸਰ? ਦੇਖੋ ਜੀ, ਕੇਂਦਰ ਸਰਕਾਰ ਵੱਲੋਂ ਮੇਰੀ ਆਵਾਜ਼ ਆ ਰਹੀ ਹੈ? ਬਿਲਕੁਲ ਆ ਰਹੀ ਹੈ ਜੀ, ਬਹੁਤ ਵਧੀਆ ਆ ਰਹੀ ਜੀ, ਬਹੁਤ ਵਧੀਆ ਨੇ। ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਸੱਦਾ ਆਇਆ ਔਰ ਕਿਸਾਨਾਂ ਨੇ ਖਿੜੇ ਮੱਥੇ ਉਸ ਨੂੰ ਪ੍ਰਵਾਨ ਕੀਤਾ। ਇਹ ਇੱਕ ਬਹੁਤ ਵਧੀਆ, ਇੱਕ ਸ਼ੁਭ ਕੰਮ ਸੀ ਜਿਹਦਾ ਸ਼ੁਰੂਆਤ ਅੱਛੀ ਹੋਈ ਸੀ। ਕਿਸਾਨ ਉੱਥੇ ਗਏ ਔਰ ਖੇਤੀ ਸਕੱਤਰ ਨੇ ਉਹਨਾਂ ਨਾਲ ਗੱਲ ਸ਼ੁਰੂ ਕਰਨੀ ਚਾਹੀ। ਬਹੁਤ ਅੱਛੀ ਗੱਲ ਹੁੰਦੀ ਅਗਰ ਕਿਸਾਨ ਉਹਨਾਂ ਨਾਲ ਗੱਲ ਸ਼ੁਰੂ ਕਰਦੇ, ਕਿਉਂਕਿ ਖੇਤੀ ਸਕੱਤਰ ਵੀ ਇੱਕ ਨੁਮਾਇੰਦਾ ਹੈ ਕੇਂਦਰ ਸਰਕਾਰ ਦਾ। ਉਹਦੇ ਕੋਲ ਗੱਲ ਸ਼ੁਰੂ ਹੋ ਕੇ ਜਦੋਂ ਕੋਈ ਮੁੱਦੇ ਆਪਣੇ ਰੱਖਣਗੇ, ਉਦੋਂ ਤਾਂਹੀਓ ਅੱਗੇ ਗੱਲ ਚੱਲੂ। ਉਹਨਾਂ ਨੂੰ ਆਪਣਾ ਗੱਲਾਂ ਸਾਰੀਆਂ ਜੋ ਵੀ ਉਹਨਾਂ ਦੀ ਡਿਮਾਂਡ ਆ ਉਹਨੂੰ ਰੱਖਣਾ ਚਾਹੀਦਾ। ਚਲੋ, ਤੁਸੀਂ ਸਰ ਕੱਲ ਕਹਿ ਰਹੇ ਸੀ ਦਰਸ਼ਨ ਸਿੰਘ ਜੀ ਕਿ ਕੇਂਦਰੀ ਖੇਤੀਬਾੜੀ ਮੰਤਰੀ ਉੱਥੇ ਬੈਠਣਗੇ, ਅੱਜ ਸਰ ਤੁਸੀਂ ਉਸ ਤੋਂ ਹੀ ਪਲਟ ਗਏ ਦਰਸ਼ਨ ਸਿੰਘ ਜੀ? ਨਹੀਂ, ਉਹ ਸੀਗੇ ਉੱਥੇ, ਪਰ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਗੱਲਬਾਤ ਵਿੱਚ ਰੁਕਾਵਟ ਪੈਦਾ ਹੋ ਗਈ। ਅੱਛਾ, ਕਿਸਾਨਾਂ ਨੇ ਜ਼ਿਆਦਾ ਹਫੜਾ ਦਫੜੀ ਮਚਾਤੀ ਉੱਥੇ ਜਾ ਕੇ ਦਰਸ਼ਨ ਸਿੰਘ ਜੀ? ਨਹੀਂ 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 ਜੀ, ਹਫੜਾ ਦਫੜੀ ਨਹੀਂ ਮਚਾਈ। ਹਾਂ, ਗੱਲ ਦੀ ਸ਼ੁਰੂਆਤ ਨਹੀਂ ਕਰੀ ਗਈ। ਦੇਖੋ, ਗੱਲ ਦੀ ਸ਼ੁਰੂਆਤ ਕਰਨ ਵਾਸਤੇ ਕਿਸੇ ਨਾ ਕਿਸੇ ਤਰੀਕੇ ਤਾਂ ਚੱਲਣਾ ਹੀ ਪੈਂਦਾ ਆਪਾਂ ਨੂੰ। ਅੱਛਾ, ਕਿਸਾਨਾਂ ਨੂੰ ਖੁੱਲ੍ਹਤਰੀ ਦਿਖਾਉਣੀ ਚਾਹੀਦੀ ਸੀ। ਅੱਛਾ, ਕਿਸਾਨ ਜਥੇਬੰਦੀਆਂ ਨੁਮਾਇੰਦੇ ਜਿਹੜੇ ਉੱਥੇ ਗਏ ਸੀਗੇ, ਉਹਨਾਂ ਨੇ ਖੁੱਲ੍ਹਤਰੀ ਨਹੀਂ ਦਿਖਾਈ, ਭੀੜੇ ਦੇਲ ਵਾਲੇ ਗਏ ਚਲੇ ਗਏ ਉੱਥੇ। ਉਹਨਾਂ ਨੂੰ ਕੁਛ ਨਹੀਂ ਪਤਾ ਸੀਗਾ ਕਿ ਖੇਤੀਬਾੜੀ ਸਕੱਤਰ ਨਾਲ ਕਿਵੇਂ ਗੱਲ ਕਰਨੀ, ਉਹ ਪਹਿਲੀ ਵਾਰੀ ਮਿਲ ਰਹੇ ਸੀ ਇਹੋ ਜਿਹੇ ਅਫਸਰਾਂ ਨੂੰ ਦਰਸ਼ਨ ਸਿੰਘ ਜੀ? ਨਹੀਂ ਨਹੀਂ ਜੀ, ਮੈਂ ਇਹ ਗੱਲ ਹੀ ਕਹਿੰਦਾ, ਮੈਂ ਕਹਿਣਾ ਸੀ ਵੀ ਇਹ ਜਿਹੜੇ ਕੋਈ ਵੀ ਝਗੜਾ ਹੈ ਕੋਈ ਵੀ ਆ ਉੱਥੇ, ਖੁੱਲ੍ਹ ਦਿਲੀ ਨਾਲ ਆਪਾਂ ਇੱਕ ਦੂਜੇ ਨੂੰ ਵਿਚਾਰ ਕਰਾਂਗੇ ਤਾਂ ਹੀ ਉਹ ਮਸਲਾ ਹੱਲ ਹੋਊਗਾ। ਜੇ ਆਪਾਂ ਜਿਦਾਂ ਫੜ ਕੇ ਬੈਠੀ ਜਾਵਾਂਗੇ, ਉਧਰੋਂ ਕੇਂਦਰ ਸਰਕਾਰ ਕਹੂ ਅਸੀਂ ਨਹੀਂ ਗੱਲ ਸੁਣਨੀ, ਉਧਰੋਂ ਇਹ ਕਹਿਣਗੇ ਅਸੀਂ ਨਹੀਂ ਗੱਲ ਸੁਣਨੀ। ਗੱਲ ਸਰ ਕਿਸੇ ਨਾ ਕਿਸੇ ਦਰਸ਼ਨ ਸਿੰਘ ਜੀ ਉਹ ਗੱਲ ਕਹਿ ਰਹੇ ਸੀ, ਇੱਕ ਪਾਸੇ ਤੁਸੀਂ ਆਪਣੇ ਕੇਂਦਰੀ ਵਜ਼ੀਰਾਂ ਨੂੰ ਇੱਥੇ ਵੀਡੀਓ ਕਾਨਫਰੰਸਿੰਗ ਜ਼ਰੀਏ ਲਾਇਆ ਪਿਆ, ਦੂਜੇ ਪਾਸੇ ਤੁਸੀਂ ਬੈਠਕਾਂ ਸੱਦ ਰਹੇ ਹੋ। ਸਰ ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ, ਇਹ ਬੈਠਕ ਤੋਂ ਪਹਿਲਾਂ ਜਿਹੜੇ ਬਿਆਨ ਹੁੰਦੇ ਆ ਉਹਨਾਂ ਨੂੰ ਸਮਝਣਾ ਪੈਂਦਾ ਸਰ, ਉਹਨਾਂ ਬਿਆਨਾਂ ਨੂੰ ਸਮਝ ਕੇ ਮੈਂ ਕੱਲ੍ਹ ਤੁਹਾਡੇ ਤੋਂ ਸਵਾਲ ਕੀਤਾ ਸੀਗਾ। ਅੱਜ ਵੀ ਮੈਂ ਇਸੇ ਸਾਰੇ ਬਿਆਨਾਂ ਤੋਂ ਸਮਝ ਕੇ ਤੁਹਾਨੂੰ ਸਵਾਲ ਕਰ ਰਿਹਾ ਦਰਸ਼ਨ ਸਿੰਘ ਜੀ, ਇਹ ਦੋ ਤਾਰੀ ਤਲਵਾਰ ਹੈ। ਨਹੀਂ ਜੀ, ਦੇਖੋ, ਹਰ ਪਾਰਟੀ ਆਪਣੇ ਜੋ ਕਾਰਜਕ੍ਰਮ ਹੁੰਦੇ ਆ ਉਹਨਾਂ ਨੂੰ ਚਲਾਉਂਦੀ ਹੈ। ਸਾਡੀ ਪਾਰਟੀ ਦਾ ਵੀ ਇੱਕ ਲਗਾਤਾਰ ਜੋ ਵੀ ਪ੍ਰਚਾਰ ਚੱਲ ਰਿਹਾ ਉਹ ਹਰ ਇੱਕ ਦਾ ਚੱਲ ਰਿਹਾ। ਅਸੀਂ ਕਿਸੇ ਵੀ ਦੂਜੀ ਪਾਰਟੀ ਨੂੰ ਅਸੀਂ ਕਿੰਤੂ ਪ੍ਰੰਤੂ ਨਹੀਂ ਕਰਦੇ, ਹਰ ਇੱਕ ਦਾ ਹੱਕ ਆ ਆਪਣਾ ਗੱਲ ਕਰਨ ਦਾ। ਚਲੋ ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਹਰਨੇਕ ਸਿੰਘ ਜੀ, ਇਹ ਤਾਂ ਕਹਿ ਰਿਹਾ ਜੀ ਕਿਸਾਨਾਂ ਨੇ ਖੁੱਲ੍ਹ ਦਲੀ ਨਹੀਂ ਦਿਖਾਈ। ਹਰਨੇਕ ਸਿੰਘ ਜੀ, ਭੀੜੇ ਦੇਲ ਵਾਲੇ ਕਿਸਾਨ ਕਿਉਂ ਭੇਜਤੇ ਸਰ ਤੁਸੀਂ ਹਰਨੇਕ ਸਿੰਘ ਜੀ ਉੱਥੇ? KP ਜੀ, ਜੇ ਤਾਂ ਖੁੱਲ੍ਹ ਦਿਲੀ ਦੀ ਗੱਲ ਕਰਨੀ ਹੈ ਤੇ ਮੈਂ ਇਹਨਾਂ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਖੁੱਲ੍ਹ ਦਿਲੀ ਅਸੀਂ ਪਿਛਲੇ 73 ਸਾਲਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ। ਫਸਲਾਂ ਦੇ ਅੱਧੇ ਰੇਟ ਤੇ ਤੁਹਾਨੂੰ ਪੂਰੇ ਭਾਰਤ ਨੂੰ ਫਸਲ ਦੇ ਰਹੇ ਹਾਂ, ਖਾਣ ਲਈ ਦੇ ਰਹੇ ਹਾਂ ਅੱਧੇ ਰੇਟ ਤੇ। ਜੋ ਸਾਡਾ ਹੱਕ ਹੈ ਨਾ ਰੇਟ ਦਾ, ਉਹਦੇ ਤੋਂ ਅੱਧੇ ਤੋਂ ਵੀ ਘੱਟ ਰੇਟ ਲੈ ਕੇ ਫਸਲ ਦੇ ਰਹੇ ਹਾਂ ਭਾਰਤ ਨੂੰ, ਕੀ ਖੁੱਲ੍ਹ ਦਿਲੀ ਨਹੀਂ? ਦੂਜੀ ਗੱਲ ਜੀ ਜੀ, ਹਰਨੇਕ ਸਿੰਘ ਜੀ ਬੋਲੋ। ਨੈੱਟ ਦੀ ਪ੍ਰੋਬਲਮ ਆਈ ਉਹਨਾਂ ਨੂੰ ਲੱਗਦਾ। ਹਾਂ, ਚਲੋ ਕੋਈ ਨਹੀਂ, ਮੈਂ ਥੋੜ੍ਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਇੱਧਰੋਂ ਵਿਸ਼ੇਸ਼ ਇਜਲਾਸ ਹੈ ਸਦਨ ਦਾ, ਉਹ ਵੀ ਐਲਾਨ ਕਰ ਦਿੱਤਾ ਗਿਆ, ਫੈਸਲਾ ਹੋ ਚੁੱਕਿਆ, ਪਰ ਕੁੱਲ ਮਿਲਾ ਕੇ ਸਵਾਲ ਇਹ ਹੈਗਾ ਕਿ ਬੇਸਿੱਟਾ ਬੈਠਕ ਦਾ ਸਿੱਟਾ ਕੀ ਨਿਕਲੇਗਾ? ਇਹ ਸਵਾਲ ਇਸ ਕਰਕੇ ਹੈ ਕਿਉਂਕਿ ਕਿਸਾਨ ਜਥੇਬੰਦੀਆਂ ਹੁਣ ਹੋ ਨਾਰਾਜ਼ ਹੋ ਗਈਆਂ। ਉਹ ਕਹਿੰਦੀਆਂ ਕਿ ਦੇਸ਼ ਭਰ ਵਿੱਚ ਅੰਦੋਲਨ ਤੇਜ਼ ਕਰ ਦਿੱਤਾ ਜਾਵੇਗਾ। ਕੇਂਦਰ ਸਰਕਾਰ ਨੇ ਵੀ ਕੋਈ ਰਣਨੀਤੀ ਉਲੀਕੀ ਹੋਵੇਗੀ? ਕੇਂਦਰ ਸਰਕਾਰ ਨੇ ਵੀ ਕੋਈ ਸੋਚਿਆ ਹੋਵੇਗਾ? ਬਿਨਾਂ ਸੋਚ ਵਿਚਾਰੇ ਕੋਈ ਕੁਛ ਨਹੀਂ ਕਰ ਰਿਹਾ ਗਾ। ਸੋਚ ਵਿਚਾਰ ਕੇ ਸਭ ਕੁਛ ਹੋ ਰਿਹਾ, ਇਹ ਧਿਆਨ ਦੇਣ ਵਾਲੀ ਗੱਲ ਹੈ। ਸੋਚ ਵਿਚਾਰ ਕੇ ਕੀ ਕੁਛ ਹੋ ਰਿਹਾ, ਇਹ ਵੀ ਧਿਆਨ ਦੇਣ ਵਾਲੀ ਗੱਲ ਹੈ। ਬ੍ਰੇਕ ਤੋਂ ਵਾਪਸ ਆ ਕੇ ਇਸੇ ਸੋਚ ਵਿਚਾਰ 'ਤੇ ਸਵਾਲ ਕਰੂੰਗਾ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ, ਖੇਤੀ ਕਾਨੂੰਨਾਂ 'ਤੇ ਸੱਦੀ ਬੈਠਕ ਵਿੱਚ ਕਿਸਾਨਾਂ ਨੇ ਵਾਕਆਊਟ ਕਰਕੇ ਕੇਂਦਰ ਸਰਕਾਰ ਨੂੰ ਕਿਹੜੀ ਗੁੰਝਲ 'ਚ ਫਸਾਇਆ? ਹਰਨੇਕ ਸਿੰਘ ਜੀ, ਤੁਸੀਂ ਆਪਣੀ ਗੱਲ ਪੂਰੀ ਕਰ ਸਕਦੇ ਹੋ। ਹਾਂਜੀ, ਸੋ ਮੈਂ ਇਹ ਕਹਿ ਰਿਹਾ ਸੀ ਕਿ ਖੁੱਲ੍ਹ ਦਿਲੀ ਦੀ ਗੱਲ ਕਰ ਰਹੇ ਨੇ। ਖੁੱਲ੍ਹ ਦਿਲੀ ਤਾਂ ਅਸਾਂ ਦੇਖੋ ਜੀ, ਜਿੱਦਣ ਤੋਂ ਅਸੀਂ ਇਹ ਕਾਨੂੰਨ ਬਣਨੇ ਸ਼ੁਰੂ, ਆਰਡੀਨੈਂਸ ਆਏ ਸੀ, ਆਰਡੀਨੈਂਸਾਂ ਤੋਂ ਬਾਅਦ ਬਿੱਲ ਬਣ ਕੇ ਪਾਰਲੀਮੈਂਟ 'ਚ ਆਏ, ਬਿੱਲਾਂ ਤੋਂ ਬਾਅਦ ਇਹ ਕਾਨੂੰਨ ਬਣੇ।
ਅਸੀਂ ਇਹਦੇ 'ਤੇ ਮੋਟਰਸਾਈਕਲ ਮਾਰਚ ਕੀਤਾ, ਟਰੈਕਟਰ ਮਾਰਚ ਕੀਤਾ, ਰੈਲੀਆਂ ਕੀਤੀਆਂ, ਤਾਂ ਇਹ ਖੁੱਲ੍ਹ ਦਿਲੀ ਅਸੀਂ ਇੱਕ ਮੌਕਾ ਦਿੱਤਾ ਸਰਕਾਰ ਨੂੰ ਕਿ ਭਾਈ ਇਹਦੇ 'ਤੇ ਗੱਲ ਸਾਡੀ ਸੁਣੋ, ਸਾਡਾ ਅਧਿਕਾਰ ਸੀ ਇਹ ਰੋਸ ਪ੍ਰਗਟਾਉਣਾ, ਤਾਂ ਖੁੱਲ੍ਹ ਦਿਲੀ ਅਸੀਂ ਦਿਖਾਈ, ਖੁੱਲ੍ਹ ਦਿਲੀ ਤਾਂ ਸਰਕਾਰ ਨੇ ਨਹੀਂ ਦਿਖਾਈ ਕਿ ਸਾਡੇ ਨਾਲ ਗੱਲ ਕਰਨੀ ਚਾਹੀ ਨਹੀਂ ਗੀ। ਇਹ ਤਾਂ ਹੁਣ ਮਜਬੂਰੀ ਬਣਾਈ ਅਸੀਂ ਸਰਕਾਰ ਦੀ, ਤਾਂ ਉਹਨਾਂ ਨੇ ਹੁਣ ਵੀ ਇੱਕ ਪਖੰਡ ਕੀਤਾ। ਬਿਲਕੁਲ ਠੀਕ ਗੱਲ ਹੈ। ਵੇਖੋ ਪਹਿਲੋਂ ਤੁਸੀਂ ਕਿਸਾਨਾਂ ਨੂੰ ਦਿੱਲੀ ਬੁਲਾਉਂਦੇ ਜੇ, ਸਾਨੂੰ ਤਾਂ ਦਿੱਲੀ ਉਂਝ ਪੈਂਦੀ 400-500 ਕਿਲੋਮੀਟਰ, ਅਸੀਂ ਜੰਗ ਦੇ ਮੈਦਾਨ ਦੇ ਵਿੱਚ ਹਾਂ, ਅਸੀਂ ਇਹਨੂੰ ਕੋਈ ਇਕੱਲਾ ਸੰਘਰਸ਼ ਨਹੀਂ ਮੰਨਦੇ, ਅਸੀਂ ਜੰਗ ਮੰਨਣੇ ਹਾਂ ਕਿ ਅੱਜ ਭਾਰਤ ਦੀ ਜਿਹੜੀ ਮੋਦੀ ਹਕੂਮਤ ਹੈ ਉਹਦੀ ਅਤੇ ਕਿਸਾਨਾਂ ਦੀ ਜੰਗ ਲੱਗੀ ਹੋਈ ਹੈ। ਕਿਸਾਨ ਇਕੱਲੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਕਿਸਾਨ, ਭਾਰਤ ਦੀ ਜਿਹੜੀ ਸਰਕਾਰ ਹਕੂਮਤ ਅਤੇ ਭਾਰਤ ਦੇ ਕਿਸਾਨਾਂ ਦੀ ਜੰਗ ਲੱਗੀ ਹੈ। ਸਾਡੇ ਤੋਂ ਤੁਸੀਂ ਇਹ ਪਿੜ ਛਡਵਾਇਆ ਕਿ ਆਓ ਸਾਡੇ ਨਾਲ ਗੱਲ ਕਰੋ, ਤੁਸੀਂ ਚਾਲ ਚੱਲੀ ਕਿ ਕਿਸਾਨਾਂ ਨੂੰ ਗੱਲਬਾਤ ਲਈ ਸੱਦ ਕੇ, ਉਧਰੋਂ ਜਿਹੜਾ ਪੂਰਾ ਧਿਆਨ ਹੈ ਮੀਡੀਆ ਦਾ, ਅਸੀਂ ਆਪਦੇ ਉਹ ਜਿਹੜੀਆਂ ਆਨਲਾਈਨ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਉਹਦੇ 'ਤੇ ਕਰਕੇ ਇਹਨੂੰ ਘੋਲ ਨੂੰ ਫੇਲ ਕਿਵੇਂ ਕਰਨਾ। ਠੀਕ ਹੈ, ਠੀਕ ਹੈ ਸਰ, ਮੈਂ ਵਾਪਸ ਆਊਂਗਾ ਹਰਨੇਕ ਸਿੰਘ ਜੀ। ਵੈਦ ਸਾਹਿਬ, ਸਰ ਕੈਪਟਨ ਅਮਰਿੰਦਰ ਸਿੰਘ ਦੀ ਟਿੱਪਣੀ ਆ ਗਈ ਹੈ ਮੇਰੇ ਕੋਲ, ਹੁਣੇ ਪਹੁੰਚੀ ਆ, ਉਹ ਕਹਿੰਦੇ ਕਿਸਾਨਾਂ ਦਾ ਅਪਮਾਨ ਨਹੀਂ ਗਿਆ, ਪੰਜਾਬ ਦਾ ਅਪਮਾਨ ਹੈ। ਵੈਦ ਸਾਹਿਬ, ਕੇਪੀ ਜੀ, ਤੁਸੀਂ ਬਿਲਕੁਲ ਗੱਲ ਠੀਕ ਕਹੀ ਹੈ, ਇਹ ਜਿਹੜਾ ਅਪਮਾਨ ਹੋਇਆ ਇਹ ਵਾਕਿਆ ਹੀ ਇਕੱਲੇ ਕਿਸਾਨਾਂ ਦਾ ਨਹੀਂ ਹੈ, ਆਪਾਂ ਸਾਰਾ ਕਿਸਾਨ ਮੀਨਸ ਪੰਜਾਬ, ਇਹ ਸਾਰੇ ਪੰਜਾਬ ਦਾ ਅਤੇ ਪੰਜਾਬੀਆਂ ਦਾ ਇਹਨਾਂ ਨੇ ਨਿਰਾਦਰ ਕੀਤਾ ਆ। ਮੈਂ ਤੁਹਾਨੂੰ ਇੱਕ ਰਿਪੋਰਟ ਵਿਖਾਉਣੀ ਚਾਹੁੰਦਾ, ਇਹ ਹੁਣੇ ਹੁਣੇ ਦਾ ਹਿੰਦੂ ਨੇ ਪਬਲਿਸ਼ ਕੀਤੀ ਹੈ, ਇਹ ਮੈਂ ਕੱਢੀ ਹੈ। ਇਹ ਜਿਹੜੀ ਗੱਲ ਸਰਦਾਰ ਦਰਸ਼ਨ ਸਿੰਘ ਹੋਰੀ ਕਹਿੰਦੇ ਆ ਨਾ ਕਿ ਜੀ ਕਿਸਾਨਾਂ ਨੇ ਫਰਾਖ ਦਿਲੀ ਨਹੀਂ ਵਿਖਾਈ ਅਤੇ ਕਿਸਾਨਾਂ ਨੇ ਆਪਣੀ ਸੈਕਟਰੀ ਸਾਹਿਬ ਦੀ ਗੱਲ ਨਹੀਂ ਸੁਣੀ, ਇਹ ਹਿੰਦੀ ਦੀ ਰਿਪੋਰਟ ਆ ਸਰਦਾਰ ਦਰਸ਼ਨ ਸਿੰਘ ਦੀ, ਅੱਜ ਮੀਟਿੰਗ ਤੋਂ ਬਾਅਦ ਪਬਲਿਸ਼ ਹੋਈ ਹੈ। ਤੇ ਸੈਕਟਰੀ ਮਿਸਟਰ ਸੰਜੇ ਅਗਰਵਾਲ ਜਿਹੜੇ ਸਾਡੇ ਕ੍ਰਿਸ਼ੀ ਭਵਨ ਦੇ ਵਿੱਚ ਉਹਨਾਂ ਨੇ ਜਿਹੜੀ ਮੀਟਿੰਗ ਕੀਤੀ, ਇਹਦੇ ਵਿੱਚ ਬਿਲਕੁਲ ਕਲੀਅਰ ਲਿਖਿਆ ਗਿਆ ਕਿ ਸੈਕਟਰੀ ਸਾਹਿਬ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਬੈਠੇ ਸੀ ਉਹਨਾਂ ਨੂੰ ਗਿਆਨ ਵਰਡ ਯੂਜ਼ ਕੀਤਾ ਇਹਦੇ ਵਿੱਚ, ਕਿ ਉਹਨਾਂ ਨੂੰ ਸਮੱਸਿਆ ਦੀ ਹੱਲ ਲਈ ਗੱਲ ਨਹੀਂ ਕੀਤੀ, ਉਹਨਾਂ ਨੂੰ ਇਹ ਐਕਟ ਬਾਰੇ ਸਮਝਾਉਣ ਲੱਗ ਗਏ ਕਿ ਮੋਦੀ ਸਾਹਿਬ ਨੇ ਕਿੰਨਾ ਵਧੀਆ ਐਕਟ ਬਣਾਇਆ ਤੇ ਗਿਆਨ ਦੇਣ ਲੱਗ ਗਏ। ਅਗਲੀ ਗੱਲ ਉਹਨਾਂ ਨੇ ਲਿਖੀ ਹੈ ਕਿ ਬੀਜੇਪੀ ਦੇ ਕੋਈ ਵੀ ਲੀਡਰ ਜਿਹੜਾ ਸੀ, ਜਦਕਿ ਉੱਥੇ ਦਿੱਲੀ ਦੇ ਵਿੱਚ ਉੱਥੇ ਹੀ ਸਾਡੇ ਮਿਸਟਰ ਨਰਿੰਦਰ ਸਿੰਘ ਤੋਮਰ ਬੈਠਦੇ ਨੇ ਜਿਹੜੇ ਮਿਨਿਸਟਰ ਨੇ, ਕਿਸੇ ਵੀ ਬੀਜੇਪੀ ਦੇ ਆਗੂ ਨੇ ਉੱਥੇ ਆਉਣ ਦੀ ਜ਼ਹਿਮਤ ਨਹੀਂ ਕੀਤੀ। ਮੈਂ ਕੇਪੀ ਜੀ ਤੁਹਾਨੂੰ ਅੱਜ ਇੱਕ ਦੱਸਣੀ ਗੱਲ ਚਾਹੁੰਦਾ, ਮੈਂ ਕੱਲ ਇਹ ਗੱਲ ਕਹੀ ਸੀ ਕਿ ਠੀਕ ਹੈ ਸਾਡੇ ਕਿਸਾਨ ਵੀਰਾਂ ਦੀ ਉੱਥੇ ਜਾਣਾ ਚਾਹੀਦਾ, ਲੇਕਿਨ ਕਿਉਂਕਿ ਕੱਲ੍ਹ ਹੀ ਇਹ ਕਲੀਅਰ ਹੋ ਗਿਆ ਸੀ ਕਿ ਉੱਥੇ ਕਿਸੇ ਵੱਡੇ ਲੀਡਰ ਨੇ ਮੀਟਿੰਗ 'ਚ ਨਹੀਂ ਬੈਠਣਾ, ਅੱਜ ਸਾਰੇ ਟੈਲੀਵਿਜ਼ਨ ਚੈਨਲਸ ਨੇ ਵੀ ਸਵੇਰੇ ਇੱਕ ਸੁਰਖੀ ਚਲਾਈ ਸੀ ਜਿਹਦੇ ਵਿੱਚ ਲਿਖਿਆ ਸੀ ਕਿ ਸੈਕਟਰੀ ਸੰਜੇ ਅਗਰਵਾਲ ਇਹ ਮੀਟਿੰਗ ਕਰਨਗੇ। ਮੇਰੇ ਨਾਲ ਬੜੇ ਬੰਦਿਆਂ ਦੀ ਗੱਲ ਹੋਈ ਸੀ, ਮੈਂ ਮੇਰੇ ਇਹ ਤੌਖਲਾ ਮੈਂ ਜਿਤਾਇਆ ਸੀ ਕਿ ਸੰਜੇ ਅਗਰਵਾਲ ਨੋ ਡਾਊਟ ਸਾਡੇ ਸੈਕਟਰੀ ਨੇ ਗਵਰਨਮੈਂਟ ਆਫ ਇੰਡੀਆ ਦੇ, ਇਹ ਉਹਨਾਂ ਦੇ ਵੱਸ ਦੀ ਗੱਲ ਨਹੀਂ, ਇਹ ਪੋਲੀਟੀਕਲ ਮਸਲਾ ਆ। ਸੋ ਸਰਦਾਰ ਦਰਸ਼ਨ ਸਿੰਘ ਜੀ, ਇਹ ਜਿਹੜਾ ਗਿਆਨ ਵੰਡਿਆ ਆਪਣੇ ਸੰਜੇ ਅਗਰਵਾਲ ਜੀ ਨੇ, ਉਹ ਤਾਂ ਗਿਆਨ ਸਮਝਾਉਣ ਲੱਗ ਗਏ। ਮੈਨੂੰ ਤੁਸੀਂ ਜਵਾਬ ਦੇ ਦਿਓ ਕਿ ਇਹ ਸਮਾਂ ਗਿਆਨ ਵੰਡਣ ਦਾ ਆ ਕਿ ਇਹ ਜਿਹੜੀ ਸਮੱਸਿਆ ਇਹਦਾ ਸਮਾਧਾਨ ਕਰਨ ਦਾ ਆ। ਸੋ ਇਹ ਲਫ਼ਜ਼ ਆ ਜਿਹੜੇ ਇਹ ਪੂਰੇ ਦੇ ਪੂਰੇ ਹਿੰਦੂ ਅਖਬਾਰ ਨੇ ਛਾਪੇ ਨੇ, ਤੇ ਜਿਹੜੇ ਆਪਣੇ ਅਵਿਕ ਸਾਹਾ ਨੇ ਕਨਵੀਨਰ ਆਫ ਜੈ ਕਿਸਾਨ ਅੰਦੋਲਨ, ਉਹਨਾਂ ਨੇ ਬਹੁਤ ਠੋਕੇ ਸਟੇਟਮੈਂਟ ਦਿੱਤੀ ਹੈ, ਤੇ ਮਿਸਟਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ, ਉਹਨਾਂ ਨੇ ਵੀ ਜਿਹੜੇ ਉਹ ਮੀਟਿੰਗ ਦੇ ਵਿੱਚ ਸੀਗੇ ਉਹਨਾਂ ਨੇ ਵੀ ਇਸ ਗੱਲ ਨੂੰ ਬਹੁਤ ਸੀਰੀਅਸਲੀ ਲਿਆ। ਸੋ ਸਰ ਦਰਸ਼ਨ ਸਿੰਘ ਜੀ, ਇੱਕ ਬੇਨਤੀ ਹੈ, ਪੰਜਾਬੀਆਂ ਨੂੰ, ਪੰਜਾਬ ਨੂੰ, ਕਿਸਾਨੀ ਨੂੰ ਬਚਾਉਣ ਵਾਸਤੇ ਬੀਜੇਪੀ ਨੂੰ ਕਹੋ ਕਿ ਬੀਜੇਪੀ ਆਪਣਾ ਪੈਂਤੜਾ ਬਦਲੇ। ਸਰ ਦਰਸ਼ਨ ਸਿੰਘ, ਤੁਸੀਂ ਵੀ ਇੱਕ ਕਿਸਾਨ ਹੋ, ਇਹ ਬੀਜੇਪੀ ਦੇ ਬੇਸ਼ੱਕ ਤੁਸੀਂ ਨੁਮਾਇੰਦੇ ਹੋ, ਇਹ ਡਿਫੈਂਡ ਕਰਨਾ ਛੱਡ ਦਿਓ, ਠੀਕ ਹੈ, ਬਹੁਤ ਮਾੜਾ ਸਮਾਂ ਆਉਣ ਵਾਲਾ ਆ। ਠੀਕ ਹੈ। ਵੈਸੇ ਤੁਹਾਡੀ ਟਿੱਪਣੀ ਆ ਗਈ ਦਰਸ਼ਨ ਸਿੰਘ ਜੀ। ਸਰ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਤੁਸੀਂ ਪੰਜਾਬ ਦਾ ਅਪਮਾਨ ਕਰ ਰਹੇ ਹੋ, ਸਰ ਇਹ ਪੰਜਾਬ ਬਨਾਮ ਦਿੱਲੀ ਲੜਾਈ ਕਿਉਂ ਬਣਾਈ ਜਾ ਰਹੀ ਹੈ? ਸਰ ਪੂਰੇ ਦੇਸ਼ ਦਾ ਮਸਲਾ ਹੈ, ਦਰਸ਼ਨ ਸਿੰਘ ਜੀ ਕਿਉਂ ਬਣਾ ਰਹੇ ਪੰਜਾਬ ਬਨਾਮ ਦਿੱਲੀ ਆਪਾਂ ਲੜਾਈ? ਇਹ ਨਹੀਂ ਜੀ, ਅਸੀਂ ਤਾਂ ਨਹੀਂ ਚਾਹੁੰਦੇ ਇਹ ਗੱਲ ਨੂੰ, ਅਸੀਂ ਤਾਂ ਚਾਹੁੰਦੇ ਹਾਂ ਸਾਡਾ ਜਿਹੜਾ ਕਿਸਾਨ ਆ ਉਹ ਅੰਨਦਾਤਾ ਹੈ, ਦੇਸ਼ ਨੂੰ ਹਰ ਟਾਈਮ ਜਿਹੜਾ ਸਾਡੇ ਅੰਨਦਾਤੇ ਨੇ ਬਹੁਤ ਵੱਡੀ ਦੇਣ ਹੈ ਕਿਸਾਨ ਨੂੰ। ਦਰਸ਼ਨ ਸਿੰਘ ਜੀ, ਫਿਰ ਦੇਸ਼ ਦੇ ਸਾਰੇ ਕਿਸਾਨ ਨੂੰ ਸੱਦ ਦੇਣਾ ਉੱਥੇ ਬੈਠਕ ਲਈ,
ਸਾਰੀਆਂ ਜਥੇਬੰਦੀਆਂ ਨੂੰ ਸੱਦ ਲੈਂਦੇ ਉੱਥੇ, ਉਹ ਆਪੇ ਤੈਅ ਕਰ ਲੈਂਦੇ ਕਿਹਨੂੰ ਭੇਜਣਾ ਕੇਂਦਰ ਕੋਲੇ, ਕਿਹਨੂੰ ਨਹੀਂ ਭੇਜਣਾ, ਕਿ ਪਹਿਲਾਂ ਤੁਸੀਂ ਆਪ ਹੀ ਨਹੀਂ ਤੈਅ ਕਰ ਪਾ ਰਹੇ ਕਿ ਅਸੀਂ ਇਹਨਾਂ ਨਾਲ ਬੈਠਕ 'ਚ ਹਿੱਸਾ ਲੈਣਾ ਜਾਂ ਨਹੀਂ ਲੈਣਾ ਗਾ, ਕਿ ਤੁਸੀਂ ਆਪ ਹੀ ਕਨਫਿਊਜ਼ ਹੋ ਦਰਸ਼ਨ ਸਿੰਘ ਜੀ? ਨਹੀਂ ਕਨਫਿਊਜ਼ ਨਹੀਂ ਜੀ, ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਦੇਖੋ ਹਰ ਪਾਰਟੀ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ, ਦੂਸਰੇ ਪਾਸੇ ਹੋਰ ਕੋਸ਼ਿਸ਼ਾਂ ਹੋ ਰਹੀਆਂ, ਜਿੰਨਾ ਚਿਰ ਟੇਬਲ ਤੇ ਬਹਿ ਕੇ ਗੱਲਾਂ ਨਹੀਂ ਹੁੰਦੀਆਂ ਉਨਾ ਚਿਰ ਮਸਲੇ ਕੋਈ ਵੀ ਹੱਲ ਨਹੀਂ ਹੁੰਦੇ, ਜਿੰਨਾ ਮਸਲੇ ਕੋਈ ਵੀ ਵੱਡੇ ਤੋਂ ਵੱਡਾ ਮਸਲਾ ਬਹਿ ਕੇ ਟੇਬਲ ਤੇ ਹੱਲ। ਠੀਕ ਹੈ, ਬਾਅਦ ਚ ਜਿੰਦਗੀ ਮੈਂ ਆ ਰਿਹਾ, ਵੈਸਾ ਆਉਂਗਾ ਸਰ, ਵੈਸਾ ਆਉਂਗਾ, ਵੈਸਾ ਆਉਂਗਾ, ਅਕਾਲੀ ਦਲ ਨੂੰ ਵੀ ਸ਼ਾਮਿਲ ਕਰ ਲਈਏ ਸਰ, ਗੱਲਬਾਤ ਸ਼ੁਰੂ ਕਰਦੇ ਨੇ, ਇਹਦੇ ਵਿੱਚ ਕੀ ਰਾਮ ਰੌਲਾ ਆ ਇਹ ਵੀ ਸਰਦਾਰ ਦਰਸ਼ਨ ਸਿੰਘ ਨੂੰ ਪੁੱਛੋ। ਠੀਕ ਹੈ, ਠੀਕ ਹੈ, ਮੈਂ ਆ ਰਿਹਾ। ਇਕਬਾਲ ਸਿੰਘ ਚੁੰਦਾ ਜੀ, ਸਰ ਤੁਹਾਡੇ ਤਾਂ ਇਹ ਪੁਰਾਣੇ ਭਾਈਵਾਲ ਹੈ ਚੁੰਦਾ ਸਾਹਿਬ, ਇਦੋਂ ਬਾਅਦ ਪਤਾ ਨਹੀਂ ਫਿਰ ਤੁਸੀਂ ਦੁਬਾਰਾ ਇਹਨਾਂ ਨਾਲ ਇਕੱਠੇ ਹੋਣਾ ਨਹੀਂ ਹੋਣਾ ਮੈਨੂੰ ਨਹੀਂ ਪਤਾ ਹੈਗਾ, ਸਿਆਸਤ ਦੇ ਵਿੱਚ ਕੋਈ ਪੱਕਾ ਦੁਸ਼ਮਣ ਨਹੀਂ ਹੁੰਦਾ, ਕੋਈ ਪੱਕਾ ਦੋਸਤ ਨਹੀਂ ਹੁੰਦਾ ਹੈਗਾ ਚੁੰਦਾ ਸਾਹਿਬ। ਸਰ ਇਹ ਤੁਹਾਡੇ ਨਾਲ ਵੀ ਇਦਾਂ ਹੀ ਕਰਦੇ ਸੀ ਸਰ, ਬੁਲਾ ਕੇ ਕਹਿੰਦੇ ਸੀ ਅਸੀਂ ਨਹੀਂ ਮਿਲਣਾ ਚੁੰਦਾ ਸਾਹਿਬ? ਹੈਲੋ, ਹਾਂਜੀ ਹਾਂਜੀ, ਇਹ ਤੁਹਾਡੇ ਨਾਲ ਵੀ ਇਦਾਂ ਹੀ ਕਰਦੇ ਸੀ ਸਰ, ਬੁਲਾ ਕੇ ਕਹਿੰਦੇ ਸੀ ਮਿਲਣਾ ਨਹੀਂ ਅਸੀਂ ਤੁਹਾਨੂੰ ਚੁੰਦਾ ਸਾਹਿਬ? ਦੇਖੋ ਗੱਲ ਇਹ ਹੈ ਜੀ, ਜੋ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਉਸ ਮੀਟਿੰਗ 'ਚ ਸ਼ਾਮਿਲ ਹੋਣ ਦਾ, ਉਹ ਉਹਨਾਂ ਨੇ ਪੰਜਾਬ ਦੀਆਂ ਭਾਵਨਾਵਾਂ ਨੂੰ, ਪੰਜਾਬ ਦੇ ਲੋਕਾਂ ਦੇ ਦਰਦ ਨੂੰ ਸਮਝ ਕੇ ਫੈਸਲਾ ਲਿਆ। ਸ਼ਾਇਦ ਉਹਨਾਂ ਨੂੰ ਵੀ ਇਸ ਇਲਮ ਦਾ ਇਲਮ ਹੋਵੇ ਕਿ ਸੈਂਟਰ ਸਰਕਾਰ ਕਿੰਨੀ ਕੁ ਸੰਜੀਦਾ, ਉਹਨਾਂ ਨੂੰ ਸ਼ਾਇਦ ਪਤਾ ਵੀ ਹੋਵੇ, ਪਰ ਉਹਨਾਂ ਨੇ ਇਹ ਫਿਰ ਵੀ ਇਹ ਫੈਸਲਾ ਲਿਆ ਕਿ ਸਾਨੂੰ ਉੱਥੇ ਜਾਣਾ ਚਾਹੀਦਾ, ਔਰ ਜੇ ਕੋਈ ਸੰਜੀਦਗੀ ਨਾਲ ਗੱਲ ਕਰੇ ਤਾਂ ਸਾਨੂੰ ਕਰਨੀ ਚਾਹੀਦੀ ਹੈ। ਪਰ ਇਹ ਬਿਲਕੁਲ ਜਿਸ ਢੰਗ ਨਾਲ ਬੀਜੇਪੀ ਸਰਕਾਰ ਕੇਂਦਰ ਦੀ ਪੇਸ਼ ਆਈ ਹੈ ਔਰ ਉਹਨਾਂ ਨੇ ਕੋਈ ਸੰਜੀਦਗੀ ਨਹੀਂ ਦਿਖਾਈ, ਔਰ ਜਿਸ ਢੰਗ ਨਾਲ ਉਹਨਾਂ ਨੂੰ ਇਹਨਾਂ ਜਥੇਬੰਦੀਆਂ ਨਾਲ, ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨੀ ਚਾਹੀਦੀ ਸੀ, ਔਰ ਜਿੱਡੇ ਉੱਚ ਪੱਧਰ ਦੀ ਇਹ ਗੱਲਬਾਤ ਹੋਣੀ ਚਾਹੀਦੀ ਸੀ, ਉਸ ਲੈਵਲ ਤੇ ਇਹ ਗੱਲਬਾਤ ਨਹੀਂ ਹੋਈ, ਔਰ ਜਦੋਂ ਉੱਥੋਂ ਕੋਈ ਸਿੱਟਾ ਨਿਕਲਣਾ ਲੱਗਦਾ ਹੀ ਨਹੀਂ ਸੀ ਜਥੇਬੰਦੀਆਂ ਨੂੰ, ਫਿਰ ਉਹਨਾਂ ਨੇ ਵਾਕਆਊਟ ਕਰਨਾ ਸੀ। ਉਹਨਾਂ ਦਾ ਫੈਸਲਾ ਸਹੀ ਆ ਕਿਉਂਕਿ ਉਹ ਪੰਜਾਬ ਦੇ ਹੱਕਾਂ ਦੀ ਲੜਾਈ ਲੜ ਰਹੇ ਨੇ, ਸੈਕਟਰੀ ਲੈਵਲ ਦਾ ਅਫਸਰ ਆ ਜਿਹੜਾ ਉਹ ਸਮਝਾ ਬੁਝਾ ਤਾਂ, ਕਿਸਾਨ ਅਨਪੜ੍ਹ ਨਹੀਂ ਹੈਗਾ ਸਰ, ਕਿਸਾਨ ਨੂੰ ਸਭ ਕੁਝ ਪਤਾ ਹੈ। ਚੁੰਦਾ ਸਾਹਿਬ, ਚੁੰਦਾ ਸਾਹਿਬ, ਮੇਰੀ ਆਵਾਜ਼ ਪਹੁੰਚ ਰਹੀ ਚੁੰਦਾ ਸਾਹਿਬ ਤੁਹਾਡੇ ਤੱਕ? ਸਮੁੱਚੇ ਪੰਜਾਬ ਨਾਲ। ਇਕਬਾਲ ਸਿੰਘ ਜੀ, ਸਰ ਆਵਾਜ਼ ਪਹੁੰਚ ਰਹੀ ਮੇਰੀ ਤੁਹਾਡੇ ਤੱਕ? ਹੈਲੋ, ਹਾਂਜੀ ਇਕਬਾਲ ਸਿੰਘ ਜੀ, ਸਰ ਜੇ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਪਈ, ਇਕਬਾਲ ਸਿੰਘ ਜੀ ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹ ਰਿਹਾ ਸੀਗਾ, ਜੋ ਤੁਸੀਂ ਵਜ਼ੀਰੀ ਛੱਡੀ ਸੀ ਸਰ, ਉਦੋਂ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਈ ਸੀਗੀ ਵਜ਼ੀਰੀ ਛੱਡਣ ਤੋਂ ਪਹਿਲਾਂ? ਦੇਖੋ, ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਲਾਸਟ ਮੋਮੈਂਟ ਤੱਕ ਕੋਸ਼ਿਸ਼ਾਂ ਕੀਤੀਆਂ, ਪ੍ਰਧਾਨ ਮੰਤਰੀ ਨਾਲ ਵੀ, ਅਮਿਤ ਸ਼ਾਹ ਜੀ ਨਾਲ ਵੀ, ਜੇਪੀ ਨੱਡੇ ਨਾਲ ਵੀ, ਔਰ 12 ਤਰੀਕ ਨੂੰ 14 ਨੂੰ ਸੈਸ਼ਨ ਸ਼ੁਰੂ ਹੋਇਆ, 12 ਤਰੀਕ ਦੀ ਰਾਤ ਨੂੰ ਅਸੀਂ ਇਹ ਕਲੀਅਰ ਕੱਟ ਬੀਜੇਪੀ ਦੇ ਪ੍ਰਧਾਨ ਨੂੰ ਕਹਿ ਆਏ ਸੀ ਵੀ ਜਾਂ ਤਾਂ ਇਹ ਜਿਹੜੇ ਬਿੱਲ ਨੇ ਜਿਹੜੇ ਐਕਟ ਬਣ ਗਏ ਹੁਣ ਤੁਸੀਂ ਪੇਸ਼ ਕਰਨ ਜਾ ਰਹੇ ਹੋ, ਜਾਂ ਤਾਂ ਇਹਨਾਂ ਨੂੰ ਵਾਪਸ ਲੈ ਲਓ, ਨਹੀਂ ਅਸੀਂ ਅਸਤੀਫਾ ਵੀ ਦੇਵਾਂਗੇ, ਅਸੀਂ ਗੱਠਜੋੜ ਵੀ ਤੋੜਾਂਗੇ। ਇਕਬਾਲ ਸਿੰਘ ਜੀ, ਮੇਰਾ ਸਵਾਲ ਹੋਰ ਸੀ ਸਰ, ਇਕਬਾਲ ਸਿੰਘ ਜੀ ਮੇਰਾ ਸਵਾਲ ਇਹ ਹੈ, ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਸੀ ਸਰ ਅਸਤੀਫਾ ਦੇਣ ਤੋਂ ਪਹਿਲਾਂ ਜਾਂ ਨਹੀਂ ਮਿਲੇ? ਉਦੋਂ ਪਹਿਲਾਂ ਗੱਲ ਹੋਈ ਆ ਪ੍ਰਧਾਨ ਮੰਤਰੀ ਜੀ ਨਾਲ, ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਈ ਸੀ ਸਰ। ਇਕਬਾਲ ਸਿੰਘ ਜੀ, ਔਨ ਰਿਕਾਰਡ ਕਹਿ ਰਹੇ ਹੋ ਤੁਸੀਂ? ਹੈਲੋ, ਇਕਬਾਲ ਸਿੰਘ ਜੀ ਔਨ ਰਿਕਾਰਡ ਕਹਿ ਰਹੇ ਹੋ? ਉਹਨਾਂ ਨੇ ਪਾਰਟੀ ਪ੍ਰਧਾਨ ਜੀ ਦੀ ਗੱਲ ਹੋਈ ਆ ਉਹਨਾਂ ਨਾਲ ਸਰ, ਮੁਲਾਕਾਤ ਹੋਈ ਸੀ ਪ੍ਰਧਾਨ ਮੰਤਰੀ ਨਾਲ, ਇਹਦੇ ਬਾਰੇ ਮੈਂ ਸ਼ੋਰ ਨਹੀਂ ਵੀ ਟੈਲੀਫੋਨ ਤੇ ਹੋਈ ਹੈ। ਫਿਰ ਤੁਸੀਂ ਸਰ ਹੁਣ ਕੋ ਡਿਮਾਂਡ ਕਰਦੇ ਹੋ ਕਿ ਪ੍ਰਧਾਨ ਮੰਤਰੀ ਬੈਠੇ ਕਿਸਾਨਾਂ ਨਾਲ ਬੈਠਕ ਦੇ ਵਿੱਚ? ਸਰ ਤੁਹਾਨੂੰ ਤਾਂ ਮਿਲਦੇ ਨਹੀਂ ਪਏ, ਇੰਨੇ ਸਾਲਾਂ ਦਾ ਅਲਾਂਸ ਰਿਹਾ ਤੁਹਾਡਾ ਉਹਨਾਂ ਨਾਲ, ਤੁਸੀਂ ਇਹ ਡਿਮਾਂਡ ਕਰਦੇ ਪਏ ਪ੍ਰਧਾਨ ਮੰਤਰੀ ਮਿਲ ਇਹਨਾਂ ਨੂੰ? ਹੈਲੋ, ਮੇਰੀ ਆਵਾਜ਼ ਸਰ ਪਹੁੰਚੂਗੀ ਨਹੀਂ ਤੁਹਾਡੇ ਤੱਕ, ਮੈਨੂੰ ਉਮੀਦ ਸੀ। ਇੱਕ ਛੋਟਾ ਬ੍ਰੇਕ ਲਊਂਗਾ ਸਰ, ਵਾਪਸ ਆਊਂਗਾ, ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਚੁੰਦਾ ਸਾਹਿਬ, ਸਵਾਲ ਤਾਂ ਬਹੁਤ ਸਾਰੇ ਲੈਣੇ ਹੈਗੇ, ਸਾਰੀਆਂ ਸਿਆਸੀ ਪਾਰਟੀਆਂ ਤੋਂ ਸਵਾਲ ਹੋਣੇ ਚਾਹੀਦੇ ਆ, ਕਿਸਾਨਾਂ ਦੇ ਨਾਲ ਕੌਣ ਹੈ ਜਿਹੜਾ ਉਸ ਸੰਜੀਦਗੀ ਨਾਲ ਪੇਸ਼ ਹੁੰਦਾ? ਇਸ ਕਰਕੇ ਸਵਾਲ ਪੁੱਛਣੇ, ਬੇ ਸਿੱਟਾ ਬੈਠਕ ਦਾ ਕੀ ਨਿਕਲੇਗਾ ਸਿੱਟਾ? ਪੰਜਾਬ ਹੈ ਜਿਹੜਾ ਉਹ ਕਿਸ ਤਰੀਕੇ ਨਾਲ ਇਹ ਸਾਰੇ ਮਸਲੇ ਨੂੰ ਸਮਝੇਗਾ? ਪੰਜਾਬ ਨੂੰ ਕਿਵੇਂ ਸਮਝਾਇਆ ਜਾਵੇਗਾ? ਇਹ ਸਿਆਸੀ ਧਿਰਾਂ ਕਿਸਾਨ ਦੇ ਮੁੱਦਿਆਂ ਦੀ ਗੱਲ ਅਸਲ ਵਿੱਚ ਤੁਹਾਡੇ ਤੱਕ ਪਹੁੰਚਾ ਰਹੀ ਹੈ ਕਿ ਨਹੀਂ ਪਹੁੰਚਾ ਰਹੀ? ਸਾਡਾ ਸਵਾਲ ਇਹ ਵੀ ਹੈ, ਵਾਪਸ ਆ ਰਹੇ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਖੇਤੀ ਕਾਨੂੰਨ ਅਤੇ ਸੱਦੀ ਬੈਠਕ 'ਚ ਕਿਸਾਨਾਂ ਨੇ ਵਾਕਆਊਟ ਕਰਕੇ ਕੇਂਦਰ ਸਰਕਾਰ ਨੂੰ ਕਿਹੜੀ ਗੁੰਝਲ 'ਚ ਫਸਾਇਆ? ਬੋਲੋ ਸਰ। ਵੈਸਾ ਕੇਪੀ ਜੀ, ਜਿਹੜੀ ਗੱਲ ਚੁੰਦਾ ਸਾਹਿਬ ਨੇ ਕਹੀ ਹੈ, ਇਹਨਾਂ ਨੇ ਇੱਕ ਗੱਲ ਕਹੀ ਹੈ, ਕਿਸਾਨ ਬਹੁਤ ਸਿਆਣਾ ਤੇ ਪੜ੍ਹਿਆ ਲਿਖਿਆ। ਮੈਂ ਚੁੰਦਾ ਸਾਹਿਬ ਨੂੰ ਇੱਕ ਸਵਾਲ ਪੁੱਛਦਾ ਕਿ 5 ਜੂਨ ਤੋਂ ਲੈ ਕੇ 17 ਸਪਤੰਬਰ ਤੱਕ ਵੀ ਕਿਸਾਨ ਪੜ੍ਹਿਆ ਲਿਖਿਆ ਸੀ? ਬਿਲਕੁਲ ਪੜ੍ਹਿਆ ਲਿਖਿਆ ਸੀ, ਅਸੀਂ ਕੋਸ਼ਿਸ਼, ਇੱਕ ਮਿੰਟ ਕਰਦੇ ਰਹੇ ਹਾਂ। ਚੁੰਦਾ ਸਾਹਿਬ ਸੁਣ ਲਓ, ਤੁਸੀਂ ਧੋਖੇਬਾਜ਼ ਹੋ, ਤੁਸੀਂ ਜਦੋਂ ਮੈਂ ਬੋਲ ਰਿਹਾ ਉਹਦੇ ਵਿੱਚ ਨਾ ਬੋਲੋ।
ਚੁੰਦਾ ਸਾਹਿਬ ਇੱਕ ਮਿੰਟ ਆਪਾਂ ਸੁਣ ਲਈਏ ਸਰ, ਚੁੰਦਾ ਸਾਹਿਬ ਵਾਪਸ ਆ ਜਾਊਗਾ ਸਰ, ਤੁਹਾਨੂੰ ਪੂਰਾ ਮੌਕਾ ਦਊਗਾ ਮੈਂ। ਚੁੰਦਾ ਸਾਹਿਬ ਇੱਦਾਂ ਨਾ ਕਰੋ, ਵੈਦ ਸਾਹਿਬ ਤੁਸੀਂ ਬੋਲੋ, ਆਪਣੀ ਗੱਲ ਰੱਖੋ, ਆਪਣੀ ਪੂਰੀ ਕਰੋ। ਪੰਜਾਬ ਦੀ ਗੱਲ ਹੀ ਨੀ ਹੋ ਰਹੀ, ਕਿਸਾਨੀ ਦੀ ਗੱਲ ਹੀ ਨੀ ਹੋ ਰਹੀ, ਏਦਾਂ ਨਾ ਕਰੋ ਪਲੀਜ਼। ਪੰਜਾਬ ਜਾਣ ਦਾ ਡਰਾਮਾ ਤੇ ਮਗਰਮੱਛ ਦੇ ਆਸੂ ਤੁਸੀਂ ਬਾਹੇ ਨੇ 17 ਸਪਤੰਬਰ। ਇੱਕ ਮਿੰਟ ਰੁਕ ਜਾਓ ਸਰ, ਹੁਣ ਮੈਂ ਨੀ ਗੱਲ ਸੁਣ ਸਕਦਾ ਸਰ, ਆਪਾਂ ਟਾਈਮ ਵੇਸਟ ਕਰਦੇ ਪਏ। ਵੈਦ ਸਾਹਿਬ ਇਦਾਂ ਥੋੜੀ ਚੱਲੂਗਾ, ਬੰਦ ਕਰੋ ਇਹਨਾਂ ਦੀ ਸਰ, ਮੈਨੂੰ ਤੁਹਾਡੀ ਆਵਾਜ਼ ਬੰਦ ਕਰਨੀ ਪੈਣੀ। ਵੈਦ ਸਾਹਿਬ ਇਦਾਂ ਨਾ ਕਰੋ ਪਲੀਜ਼, ਰੁਕ ਜਾਓ ਇੱਕ ਮਿੰਟ ਸਰ, ਤੁਸੀਂ ਆਪਦੀ ਪਾਰਟੀ ਦਾ ਏਜੰਡਾ ਦੱਸੋ ਨਾ ਸਰ, ਆਪਾਂ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਸਾਰੀ ਡਿਬੇਟ ਸਰ ਖਤਮ ਕਰ ਦਿੰਦੇ ਹਾਂ। ਮੈਂ ਤੁਹਾਡੀ ਪਾਰਟੀ ਦਾ ਏਜੰਡਾ ਪੁੱਛਦਾ ਵੈਦ ਸਾਹਿਬ, ਪਹਿਲਾਂ ਤੁਸੀਂ ਕਹਿੰਦੇ ਸੀ ਸੋਧ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਗੀ, ਹੁਣ ਤੁਸੀਂ ਸਰ ਕਹਿ ਰਹੇ ਹੋ ਕਾਨੂੰਨਾਂ ਵਿੱਚ ਸੋਧ ਕਰਨ ਦੀ ਜ਼ਰੂਰਤ ਹੈਗੀ ਹੈ, ਤੁਸੀਂ ਵੀ ਸਰ ਯੂ ਟਰਨ ਕਰਦੇ ਪਏ ਹੋ। ਵੈਦ ਸਾਹਿਬ ਬੋਲੋ, ਬਿਲਕੁਲ ਕੇਪੀ, ਤੁਸੀਂ ਕੇਪੀ ਜੀ ਤੁਸੀਂ ਟੀਵੀ ਦੇ ਉੱਤੇ ਬੈਠ ਕੇ ਗਲਤ ਗਲਤ ਬਿਆਨੀ ਕਰ ਰਹੇ ਹੋ। ਅਸੀਂ ਕਦੇ ਨਹੀਂ ਇਹਨਾਂ ਇਹਨਾਂ ਬਿੱਲਾਂ ਦੀ ਕਦੇ ਜਾਂ ਐਕਟ ਦੀ ਹਮਾਇਤ ਕੀਤੀ, ਬਿਲਕੁਲ ਇਹ ਗਲਤ ਗੱਲ ਹੈ। ਸਰ ਮੈਂ ਸੂਬੇ ਦੇ ਕਾਨੂੰਨਾਂ ਦੀ ਗੱਲ ਕਰਦਾ ਪਿਆ ਵੈਦ ਸਾਹਿਬ, ਮੈਂ ਸੂਬੇ ਦੇ ਕਾਨੂੰਨਾਂ ਦੀ ਗੱਲ ਕਰਦਾ ਪਿਆ ਸਰ, ਉਹਦੇ ਵਿੱਚ ਸੋਧ ਕਰਨ ਲਈ ਤਿਆਰ ਹੋ ਨਾ ਤੁਸੀਂ ਹੁਣ? ਕੇਪੀ ਜੀ ਜਿਹੜੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਤਾਂ ਕਨਸਟੀਟਿਊਸ਼ਨ ਪੜੋ। ਸਰ ਮੈਂ ਸੂਬੇ ਦੇ ਕਾਨੂੰਨਾਂ ਦੀ ਗੱਲ ਕਰਦਾ ਪਿਆ ਵੈਦ ਸਾਹਿਬ, ਏਦਾਂ ਤੁਸੀਂ ਮੈਨੂੰ ਉਲਝਾ ਨਹੀਂ ਸਕਦੇ ਵੈਦ ਸਾਹਿਬ, ਏਦਾਂ ਨਹੀਂ ਉਲਝਾ ਸਕਦੇ ਤੁਸੀਂ ਮੈਨੂੰ। ਜੋ ਚੁੰਦਾ ਸਾਹਿਬ ਨੇ ਗੱਲ ਕੀਤੀ ਦਾ ਜਵਾਬ ਦੇ ਦਿਆਂ। ਨਹੀਂ ਨਹੀਂ ਵੈਦ ਸਾਹਿਬ, ਚੁੰਦਾ ਸਾਹਿਬ ਦੇ ਗੱਲ ਦਾ ਜਵਾਬ ਨਾ ਦਿਓ, ਮੇਰੀ ਗੱਲ ਦਾ ਜਵਾਬ ਦਿਓ ਸਰ। ਚੁੰਦਾ ਸਾਹਿਬ ਡਿਬੇਟ ਨਹੀਂ ਕਰਦੇ ਪਏ ਸਰ, ਮੈਂ ਕਰ ਰਿਹਾ, ਮੈਂ ਸਵਾਲ ਕਰ ਰਿਹਾ। ਵੈਦ ਸਾਹਿਬ ਸੂਬੇ ਦੇ ਕਾਨੂੰਨਾਂ ਵਿੱਚ ਸੋਧ ਕਰਨ ਲੱਗੇ ਹੋ ਤੁਸੀਂ? ਕਿਸ ਚੀਜ਼ ਦੀ, ਕਿਹੜੀ ਚੀਜ਼ ਦੀ ਸੋਧ? ਜਿਹੜੇ ਸੂਬੇ ਦੇ ਕਾਨੂੰਨ ਬਣੇ ਵੇ APMC ਐਕਟ ਵਗੈਰਾ, ਉਹਨਾਂ ਦੀ ਸੋਧ ਕਰਨ ਲੱਗੇ ਹੋ ਤੁਸੀਂ? ਕੇਪੀ ਜੀ, ਜਿਹੜਾ 19 ਅਕਤੂਬਰ ਨੂੰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਸੈਸ਼ਨ ਸੱਦਿਆ ਹੈ, ਉਹਦੇ ਲੀਗਲ ਇਸ਼ੂਜ਼ ਨੇ, ਕਨਸਟੀਟਿਊਸ਼ਨਲ ਇਸ਼ੂਜ਼ ਨੇ। ਇਹ ਨਾ ਕਹੋ ਲੋਕਾਂ ਨੂੰ ਕਿ ਜੀ ਅਸੀਂ ਇਹਦੇ ਵਿੱਚ ਸੋਧ ਕਰਨ ਜਾ ਰਹੇ ਹਾਂ। ਜਿਹੜਾ ਕਾਨੂੰਨ ਸੈਂਟਰ ਦਾ ਬਣ ਗਿਆ, ਉਹਦੀ ਇਮੀਡੀਏਟ ਸਟੇਟ ਗਵਰਨਮੈਂਟ ਕੋਲੇ ਕੋਈ ਪਾਵਰ ਨਹੀਂ ਕਿ ਉਹਨਾਂ ਨੂੰ ਰੱਦ ਕਰ ਦੇਵੇ। ਜਿਹੜਾ 28 ਅਗਸਤ ਨੂੰ ਸੈਸ਼ਨ ਬੁਲਾਇਆ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹਨਾਂ ਬਿੱਲਾਂ ਨੂੰ ਉੱਚੀ ਉੱਚੀ ਅੱਡੀਆਂ ਚੁੱਕ ਚੁੱਕ ਕੇ ਪ੍ਰੋੜਤਾ ਕਰਦਾ ਸੀ, ਉਹ ਸ਼੍ਰੋਮਣੀ ਅਕਾਲੀ ਦਲ ਉਸ ਵਿਧਾਨ ਸਭਾ ਦੇ ਵਿੱਚ ਵੀ ਨਹੀਂ ਆਇਆ। ਜਿਹੜੀਆਂ ਚੀਜ਼ਾਂ ਨੇ ਇਹ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਚੱਲਦੀਆਂ ਨੇ, ਅਸੀਂ ਉਹਦੇ ਬਿੱਲ ਦੇ ਖਿਲਾਫ ਮਤਾ ਪਾਇਆ, ਮਾਈਨਸ ਸ਼੍ਰੋਮਣੀ ਅਕਾਲੀ ਦਲ ਪਾਸ ਹੋਇਆ। ਵੈਸਾ ਸੁਣ ਲਓ, ਤੁਸੀਂ ਕਹਿ ਰਹੇ ਸੀ ਨਾ ਵੀ ਅਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਹਾਂ, ਸੁਣ ਲਓ ਸਰ, ਤੁਹਾਡੀ ਪ੍ਰੈਸ ਰਿਲੀਜ਼ ਵਿੱਚ ਲਿਖਿਆ ਮੁੱਖ ਮੰਤਰੀ ਕੁਝ ਦਿਨ ਪਹਿਲਾਂ ਇਹ ਵੀ ਆਖ ਚੁੱਕੇ ਹਨ ਕਿ ਸੂਬੇ ਦੇ ਕਾਨੂੰਨਾਂ ਵਿੱਚ ਲੋੜੀਂਦੀਆਂ ਸੋਧ ਕਰਨ ਲਈ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਉਣਗੇ ਤਾਂ ਕਿ ਕੇਂਦਰ ਸਰਕਾਰ ਦੇ ਘਾਤਕ ਕਾਨੂੰਨਾਂ ਦੇ ਅਮਲ ਨੂੰ ਅਸਰਹੀਣ ਬਣਾਇਆ ਜਾ ਸਕੇ। ਵੈਦ ਸਾਹਿਬ ਮੈਂ ਇਹੀ ਸਵਾਲ ਕੀਤਾ ਸੀ, ਵੈਦ ਸਾਹਿਬ ਤੁਸੀਂ ਗੁੰਮਰਾਹ ਨਹੀਂ ਕਰ ਸਕਦੇ ਸਰ ਸਾਡੇ ਦਰਸ਼ਕ ਨੂੰ, ਬੋਲੋ ਹੁਣ ਸੋਧ ਕਰਨ ਲੱਗੇ ਹੋ ਨਾ? ਕੇਪੀ ਜੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਜਿੱਥੋਂ ਤੱਕ ਕਾਨੂੰਨੀ ਦਾਅ ਪੇਚਾਂ ਦਾ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਾਨੂੰਨੀ ਮਾਹਰਾਂ ਦੀ ਟੀਮ ਬਿਠਾਈ ਹੈ। ਅੱਜ ਉਹਨਾਂ ਕੀਤਾ ਕਿ ਆਪਣਾ ਕੈਬਨਿਟ ਵਿੱਚ ਡਿਸਾਈਡ ਹੋਇਆ, 19 ਅਕਤੂਬਰ ਨੂੰ ਸੈਸ਼ਨ ਬੁਲਾ ਰਹੇ ਨੇ, ਉਹਦੇ ਵਿੱਚ ਕੀ ਸੋਧ ਹੋਣੀ ਹੈ, ਕੀ ਨਹੀਂ ਸੋਧ ਹੋਣੀ ਹੈ, ਉਹ ਕਾਨੂੰਨ ਦੇ ਮੁਤਾਬਕ। ਠੀਕ ਹੈ, ਵੈਸਾ ਤੁਹਾਡਾ ਪੁਆਇੰਟ ਆ ਗਿਆ ਸਰ, ਵੈਸਾ ਤੁਹਾਡਾ ਪੁਆਇੰਟ। ਹਰਨੇਕ ਸਿੰਘ ਜੀ, ਸਰ ਸ਼੍ਰੋਮਣੀ ਅਕਾਲੀ ਦਲ ਇਹ ਵਾਰ ਵਾਰ ਡਿਮਾਂਡ ਕਰਦਾ ਸੀ ਜਿਹੜੇ ਸੂਬੇ ਦੇ ਕਾਨੂੰਨ ਹੈਗੇ ਉਹਨਾਂ ਵਿੱਚ ਸੋਧ ਹੋਣੀ ਚਾਹੀਦੀ ਹੈ, ਹੁਣ ਸੂਬਾ ਸਰਕਾਰ ਨੇ ਮੰਨ ਲਿਆ ਕਿ ਅਸੀਂ ਉਹ ਸੋਧ ਕਰ ਸਕਦੇ ਹਾਂ। ਹਰਨੇਕ ਸਿੰਘ ਜੀ, ਹੁਣ ਦੱਸੋ ਤੁਹਾਡਾ ਟੇਕ, ਇਹ ਦੋਨੋਂ ਪਾਰਟੀਆਂ ਤੁਹਾਨੂੰ ਗੁੰਮਰਾਹ ਤਾਂ ਨਹੀਂ ਕਰ ਰਹੀਆਂ, ਅਕਾਲੀ ਦਲ ਤੇ ਕਾਂਗਰਸ? ਹਰਨੇਕ ਸਿੰਘ ਜੀ, ਦੇਖੋ ਜੀ, ਮੈਂ ਇਹ ਕਹਿਣਾ ਕਿ ਸਾਡੇ ਸਤਿਕਾਰਯੋਗ ਸਾਥੀ ਤਿੰਨ ਬੈਠੇ ਹੋਏ ਨੇ, ਤਿੰਨ ਪਾਰਟੀਆਂ ਦੇ, ਇਹ ਤਿੰਨੇ ਹੀ ਕਿਸਾਨ ਨੂੰ ਗੁੰਮਰਾਹ ਕਰ ਰਹੇ ਨੇ, ਤਿੰਨੇ ਪਾਰਟੀਆਂ ਹੀ ਕਿਸਾਨਾਂ ਦੇ ਦੁਸ਼ਮਣ ਦਾ ਰੋਲ ਨਿਭਾ ਰਹੀਆਂ ਨੇ। ਸਾਰਿਆਂ ਤੋਂ ਪਹਿਲਾਂ ਸਾਡੇ BJP ਵਾਲੇ ਸਾਥੀ ਨੇ ਇਹ ਕਹਿ ਰਹੇ ਨੇ ਕਿ ਅਸੀਂ ਕਿਸਾਨ ਨਾਲ ਗੱਲਬਾਤ ਕਰਨ ਲਈ ਗੰਭੀਰ ਹਾਂ। ਜੇ ਤੁਸੀਂ ਕਿਸਾਨ ਨਾਲ ਗੱਲਬਾਤ ਕਰਨ ਲਈ ਗੰਭੀਰ, ਜੇ ਕਿਸਾਨ 500 ਕਿਲੋਮੀਟਰ ਚੱਲ ਕੇ ਤੁਹਾਡੇ ਕੋਲ ਗੱਲਬਾਤ ਲਈ ਜਾਂਦਾ ਹੈ, ਤੁਹਾਡੇ ਮੰਤਰੀਆਂ ਕੋਲ 15 ਕਰਮਾਂ ਚੱਲ ਕੇ ਆਉਣ ਲਈ ਟਾਈਮ ਨਹੀਂ ਹੈਗਾ? ਤੁਸੀਂ ਉੱਥੋਂ ਪੰਜਾਬ ਤਾਂ ਚੱਲ ਕੇ ਆ ਸਕਦੇ ਹੋ ਕਿਸਾਨਾਂ ਨੂੰ ਸਮਝਾਉਣ ਲਈ, ਪਰ ਜਿਹੜੇ ਕਮਰੇ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਤੁਸੀਂ 15 ਕਦਮ ਚੱਲ ਕੇ ਉਸ ਕਮਰੇ 'ਚ ਤੁਹਾਡੇ ਮੰਤਰੀ ਨਹੀਂ ਅਪੜਦੇ? ਇਹ ਗੱਲ ਬਿਲਕੁਲ ਝੂਠ ਹੈ। ਉੱਥੇ ਸੈਕਟਰੀ ਸਾਹਿਬ ਨੇ ਕਿਹਾ ਹੈ
ਕਿ ਕੋਈ ਵੀ ਮੇਰੇ ਤੋਂ ਬਗੈਰ ਮਤਲਬ ਹੋਰ ਅੱਜ ਕਿਸੇ ਵੀ ਮੰਤਰੀ ਕੋਲ ਟਾਈਮ ਨਹੀਂ ਹੈਗਾ, ਇਸ ਮੀਟਿੰਗ ਦੇ ਵਿੱਚ ਕੋਈ ਮੰਤਰੀ ਸ਼ਾਮਿਲ ਨਹੀਂ ਹੋਵੇਗਾ। ਜੇ ਜ਼ਰੂਰੀ ਲੱਗਿਆ ਤਾਂ ਅਗਲੀ ਮੀਟਿੰਗ ਦੇ ਵਿੱਚ ਹਾਜ਼ਰ ਹੋ ਸਕਦੇ ਨੇ। ਇਹ ਆ ਇਹਨਾਂ ਦੀ ਸੁਹਿਰਦਤਾ। ਨਹੀਂ ਇੱਕ ਮਿੰਟ ਜੀ, ਜਿਹੜੇ ਸਾਡੇ ਅਕਾਲੀ ਭਰਾ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਮਗਰ ਹਾਂ, ਸੋ ਮੈਂ ਬੇਨਤੀ ਕਰਨਾ, ਮੈਂ ਕੋਈ ਇਕੱਲਾ ਆਪਦੇ ਵੱਲੋਂ ਨਹੀਂ, ਇਹ ਸਾਡੇ 30 ਜਥੇਬੰਦੀਆਂ ਦਾ, ਕਿ ਸਾਨੂੰ ਤੁਹਾਡੇ ਮਗਰ ਹੋਣ ਦੀ ਵੀ ਕੋਈ ਲੋੜ ਨਹੀਂ ਗੀ। ਤੁਸੀਂ ਆਪਦਾ ਡੰਡਾ ਜਿੱਧਰ ਖੜਕਾਉਣਾ ਖੜਕਾਓ, ਸਾਨੂੰ ਕੋਈ ਨੀ ਲੋੜ ਵੀ ਤੁਸੀਂ ਸਾਡੀਆਂ ਜਥੇਬੰਦੀਆਂ ਦੇ ਮਗਰ ਹੋਵੋ। ਠੀਕ, ਅੱਜ ਅਸੀਂ ਕਰ ਸਕਦੇ ਹਾਂ। ਠੀਕ ਹੈ, ਸਾਡੇ ਕਾਂਗਰਸ ਵਾਲੇ ਸਾਥੀ ਬੈਠੇ ਨੇ, ਮੈਂ ਇਹਨਾਂ ਨੂੰ ਵੀ ਇਹ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਮੁਸੀਬਤ ਦੇ ਵਿੱਚ ਪੰਜਾਬ ਦਾ ਕਿਸਾਨ ਹੈ, ਔਰਥਰ ਡੰਕਲ ਦੇ ਦਿੱਤੀਆਂ ਹੋਈਆਂ ਤਜਵੀਜ਼ਾਂ ਤੁਹਾਡੇ VP ਸਿੰਘ ਤੇ ਤੁਹਾਡੇ ਨਰਸਿਮਾ ਰਾਓ ਤੇ ਮਨਮੋਹਨ ਸਿੰਘ ਦੁਆਰਾ ਲਿਆਂਦੀਆਂ ਹੋਈਆਂ ਨਿੱਜੀਕਰਨ, ਉਦਾਰੀਕਰਨ ਤੇ ਸੰਸਾਰੀਕਰਨ ਦੀਆਂ ਨੀਤੀਆਂ ਦੀ ਦੇਣ ਹੈ ਜਿਹੜੀ ਮੁਸੀਬਤ ਅੱਜ ਅਸੀਂ ਚੱਲ ਰਹੇ ਹਾਂ। ਠੀਕ ਹੈ ਚੌਧਾ ਸਾਹਿਬ, ਮੈਂ ਇੱਕ ਮਿੰਟ, ਵੈਸ ਸਾਹਿਬ ਇੱਕ ਮਿੰਟ ਪਲੀਜ਼। ਇਕਬਾਲ ਸਿੰਘ ਚੌਧਾ ਜੀ, ਸਰ ਤੁਸੀਂ ਵਾਰ ਵਾਰ ਡਿਮਾਂਡ ਕਰਦੇ ਪਏ ਸੀ ਵਿਸ਼ੇਸ਼ ਇਜਲਾਸ ਸੱਦਣ, ਤੁਸੀਂ ਵਾਰ ਵਾਰ ਡਿਮਾਂਡ ਕਰਦੇ ਸੀਗੇ ਸੂਬੇ ਦੇ ਗਰਾਊਂਡਾਂ 'ਤੇ ਸੋਧ ਹੋਣੀ ਚਾਹੀਦੀ ਹੈ। ਸਰ ਹੁਣ ਸਭ ਕੁਛ ਇਹ ਕਰਦੇ ਪਏ ਆ, ਜਿਹੜੇ ਤੁਹਾਡੇ ਭਾਈਵਾਲ ਆ ਸਰ, ਉਹਨਾਂ ਨੂੰ ਕੋਈ ਸਵਾਲ ਕਰ ਲਓ, ਜਿਹੜੇ ਪੁਰਾਣੇ ਭਾਈਵਾਲ ਰਹੇ ਤੁਹਾਡੇ। ਚੌਧਾ ਸਾਹਿਬ, ਅਸੀਂ ਤਾਂ ਗੱਲ ਇਹ ਕਿ ਵੀ ਜਿਹੜੇ ਪੁਰਾਣੇ ਭਾਈਵਾਲ ਨੇ, ਜਦੋਂ ਉਹਨਾਂ ਨੇ ਸਾਡੀ ਗੱਲ ਭਾਈਵਾਲੀ ਵਾਲੀ ਨਹੀਂ ਮੰਨੀ, ਅਸੀਂ ਉਹਨਾਂ ਨੂੰ ਛੱਡਤਾ, ਅਸੀਂ ਤਾਂ ਅਸੀਂ ਵੀ ਦੇਤਾ, ਗੱਠਜੋੜ ਵੀ ਤੋੜਤਾ। ਜਿਹੜਾ ਇਹਨਾਂ ਦੇ ਸੈਸ਼ਨ ਸੱਦਣ ਵਾਲੀ ਗੱਲ ਹੈ, ਇਹ ਉਹ ਸੈਸ਼ਨ 'ਚ ਕੀ ਲਿਆਉਂਦੇ ਨੇ, ਕੀ ਕਰਦੇ ਨੇ, ਇਹ ਉਸ ਤੋਂ ਬਾਅਦ ਪਤਾ ਲੱਗੂਗਾ। ਪਰੰਤੂ ਜੋ ਅਸੀਂ ਮੰਗ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿ ਘੱਟ ਤੋਂ ਘੱਟ ਤੁਸੀਂ ਸਾਰੇ ਪੰਜਾਬ ਨੂੰ ਮੰਡੀ ਡਿਕਲੇਅਰ ਕਰ ਦਿਓ, ਜਿੱਥੇ ਸਾਰੇ ਪੰਜਾਬ 'ਚ ਕਿਤੇ ਵੀ ਉਹ ਫਸਲ ਖਰੀਦਦੇ ਨੇ MSP ਤੋਂ ਬਿਲੋ ਨਾ ਖਰੀਦ ਸਕਣ, ਤਾਂ ਕਿ ਘੱਟੋ ਘੱਟ ਜੋ ਪੰਜਾਬ ਸਰਕਾਰ ਕਰਦੀ ਹੈ ਉਹ ਕੀਤਾ ਜਾ ਸਕੇ। ਬਾਕੀ ਜੋ 19 ਤਰੀਕ ਨੂੰ ਇਹ ਕਰਦੇ ਨੇ, ਉਹਦਾ ਪਲੱਸ ਮਾਈਨਸ ਕੀ ਹੈ, ਕਿਸਾਨਾਂ ਦੇ ਹਿੱਤਾਂ 'ਚ ਜਾਂਦੀ ਹੈ ਗੱਲ ਕਿ ਨਹੀਂ ਜਾਂਦੀ, ਉਹ ਆਪਾਂ ਉਸ ਤੋਂ ਬਾਅਦ ਡਿਸਕਸ ਕਰ ਸਕਦੇ ਹਾਂ। ਸੋ ਫਿਲਹਾਲ ਸਾਡੀ ਤਾਂ ਇਹ ਮੰਗ ਸੀ ਕਿ ਅੱਜ ਕਿਸਾਨ ਜਥੇਬੰਦੀਆਂ ਦੀ ਜੋ ਮੰਗ ਹੈ, ਚਾਹੇ ਉਹ ਕੰਟਰੈਕਟ ਫਾਰਮਿੰਗ ਦੀ ਹੈ, ਚਾਹੇ ਸਾਡੇ MSP ਦਾ ਮਸਲਾ, ਚਾਹੇ ਸਾਡੀਆਂ ਜੋ ਕਾਰਪੋਰੇਟ ਘਰਾਣਿਆਂ ਨੂੰ ਅਲੈਦਾ ਮੰਡੀਆਂ ਬਣਾਉਣ ਦਾ ਮਸਲਾ, ਇਹ ਸਾਰੀਆਂ ਚੀਜ਼ਾਂ ਤੇ ਜੋ ਕਿਸਾਨ ਖਰਸ਼ੇ ਨੇ ਕਿਸਾਨਾਂ ਦੇ, ਉਹ ਜਿੰਨਾ ਚਿਰ ਦੂਰ ਨਹੀਂ ਹੁੰਦੇ, ਉਹਨਾਂ ਚਿਰ ਨਾ ਐਜੀਟੇਸ਼ਨ ਖਤਮ ਹੋਣੀ ਹੈ। ਸਮੁੱਚਾ ਪੰਜਾਬ ਪੋਲੀਟੀਕਲ ਸਾਰੇ ਸਿਸਟਮ ਤੋਂ ਉੱਪਰ ਉੱਠ ਕੇ ਕਿਸਾਨ ਜਥੇਬੰਦੀਆਂ ਨਾਲ ਖੜਾ, ਕਿਸਾਨਾਂ ਨਾਲ ਖੜਾ, ਕਿਸਾਨ ਦੇ ਹਿੱਤਾਂ ਨਾਲ ਖੜਾ, ਇਕੱਲਾ ਕਿਸਾਨ ਨਹੀਂ ਖੜਾ, ਮਜ਼ਦੂਰ ਵੀ ਖੜਾ, ਵਪਾਰੀ ਵੀ ਖੜਾ, ਪੰਜਾਬ ਦਾ ਹਰ ਵਰਗ ਖੜਾ। ਸੋ ਇਸ ਕਰਕੇ ਤੁਹਾਡੀ ਪਾਰਟੀ ਸਰ ਸੰਜੀਦਾ ਨਹੀਂ ਹੈ, ਕਾਂਗਰਸ ਡਰਾਮਾ ਕਰਕੇ ਸਿਰਫ ਇਹ ਦਿਖਾਉਣਾ ਚਾਹੁੰਦੀ ਹੈ ਵੀ ਅਸੀਂ ਨਾਲ ਨਾਲ ਕਰਨ ਲਈ ਕਰ ਕੀ ਰਹੇ ਨੇ। ਚੁੰਦਾ ਸਾਹਿਬ, ਕੁਝ ਨਹੀਂ ਹੋ ਰਿਹਾ। ਚੁੰਦਾ ਸਾਹਿਬ, ਤੁਸੀਂ ਸਰ ਸੈਸ਼ਨ ਵਿੱਚ ਜਾਓਗੇ, ਤੁਹਾਡੀ ਪਾਰਟੀ ਦਾ ਫੈਸਲਾ ਹੋ ਗਿਆ ਕਿ ਹੁਣ ਆ ਜੇ? ਇਹ ਮੇਰਾ ਸਵਾਲ ਸੀ ਕਿ ਇੱਕ ਮਿੰਟ, ਵੈਸਾ ਇੱਕ ਮਿੰਟ ਪਲੀਜ਼ ਇਦਾਂ ਨਾ ਕਰੋ ਸਰ, ਤੁਹਾਡੀ ਗੱਲ ਨਹੀਂ ਪਹੁੰਚਣੀ। ਚੁੰਦਾ ਸਾਹਿਬ, ਸੈਸ਼ਨ ਵਿੱਚ ਜਾ ਰਹੇ ਹੋ ਸਰ ਤੁਸੀਂ? ਕਿਸਾਨ ਹੁਣ ਫੈਸਲਾ ਕੀ ਕਰਨ ਜਾ ਰਹੇ ਆ, ਕਿਸਾਨ ਕਿਹੜੇ ਸਿੱਟੇ 'ਤੇ ਪਹੁੰਚਦੇ ਪਏ ਆ, ਸਵਾਲ ਬਹੁਤ ਸਾਰੇ ਆ। ਇਹ ਸਭ ਦੇ ਨਾਲ ਸਵਾਲ ਜਿਹੜਾ ਪੰਜਾਬ ਦੀ ਸਿਆਸਤ ਵਿੱਚ ਰੱਖਿਆ ਜਾ ਰਿਹਾ, ਪੰਜਾਬ ਦੇ ਮਾਹੌਲ ਵਿੱਚ ਰੱਖਿਆ ਜਾ ਰਿਹਾ, ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਸਿਆਸੀ ਧਿਰਾਂ ਕਰ ਰਹੀਆਂ ਨੇ। ਇਹ ਹੁਣ ਸਾਰਿਆਂ ਨੇ ਇਸ ਸਵਾਲ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ, ਪਰ ਸਾਡਾ ਸਵਾਲ ਇਹ ਹੈ ਕਿ ਮਾਹੌਲ ਖਰਾਬ ਕਰਨ ਵਾਲੇ ਬਿਆਨ ਦੇ ਕੇ ਕਿਤੇ ਅੰਦੋਲਨ ਨੂੰ ਭੜਕਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ? ਵਾਪਸ ਆ ਰਿਹਾ ਵੱਡਾ ਸਵਾਲ, ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ, ਖੇਤੀ ਕਾਨੂੰਨਾਂ 'ਤੇ ਸੱਦੀ ਬੈਠਕ ਵਿੱਚੋਂ ਕਿਸਾਨਾਂ ਨੇ ਵਾਕਆਊਟ ਕਰਕੇ ਕੇਂਦਰ ਸਰਕਾਰ ਨੂੰ ਕਿਹੜੀ ਗੁੰਝਲ 'ਚ ਫਸਾਇਆ? ਦਰਸ਼ਨ ਸਿੰਘ ਜੀ, ਸਰ ਤੁਹਾਡੇ ਲੀਡਰ ਵੀ ਇਹ ਲਗਾਤਾਰ ਬਿਆਨ ਦੇ ਰਹੇ ਆ ਅਤੇ ਬਾਕੀ ਧਿਰਾਂ ਵੀ ਇਹ ਬਿਆਨ ਦੇਣ ਵਿੱਚ ਆਪਦੀ ਭੂਮਿਕਾ ਜਿਹੜੀ ਉਹ ਵਧਾ ਰਹੀ ਹੈ, ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਹੋ ਜੂਗਾ। ਦਰਸ਼ਨ ਸਿੰਘ ਜੀ, ਪੰਜਾਬ ਦਾ ਮਾਹੌਲ ਕੌਣ ਖਰਾਬ ਕਰਨਾ ਚਾਹੁੰਦਾ ਸਰ? ਪੰਜਾਬੀ ਤਾਂ ਨਹੀਂ ਕਰਨਾ ਚਾਹੁੰਦੇ ਦਰਸ਼ਨ ਸਿੰਘ ਜੀ, ਜਿੰਨਾ ਮੈਂ ਪੰਜਾਬ ਨੂੰ ਸਮਝਦਾ, ਤੁਹਾਡੀ ਤਾਂ ਉਮਰ ਬਹੁਤ ਜ਼ਿਆਦਾ ਸਰ, ਤੁਹਾਨੂੰ ਤਾਂ ਪਤਾ ਪੰਜਾਬ ਦਾ ਕਲਚਰ ਕੀ ਹੈ, ਪੰਜਾਬ ਦਾ ਸੱਭਿਆਚਾਰ ਕੀ ਹੈ। ਨਾ ਇਹੋ ਜਿਹੇ ਬਿਆਨ ਦਿਆ ਕਰੋ ਸਰ ਦਰਸ਼ਨ ਸਿੰਘ ਜੀ, ਨਾ ਇਹੋ ਜਿਹੇ ਬਿਆਨ ਆਉਣ ਦਿਆ ਕਰੋ, ਲੀਡਰਾਂ ਨੂੰ ਕਹੋ ਆਦਿਆਂ ਨੂੰ। ਨਹੀਂ, ਅਸੀਂ ਵੀ ਕਵਾਂਗੇ ਜੀ, ਬਾਕੀ ਪਾਰਟੀਆਂ ਵੀ ਕਰਨ, ਤੇ ਜੋ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਅਟੈਕ ਹੋਇਆ, ਉਹਨੂੰ ਤੁਸੀਂ ਕੀ ਕਹੋਗੇ, ਉਹ ਚੰਗਾ ਹੈ ਕਿ ਮਾੜਾ ਹੈ? ਬਿਲਕੁਲ ਮਾੜਾ ਜੀ, ਨਹੀਂ ਹੋਣਾ ਚਾਹੀਦਾ ਇਹੋ ਜਿਹਾ। ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈਗੀ, ਪੂਰੇ ਦੇਸ਼ ਵਿੱਚ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਚਾਹੀਦੀ। ਦਰਸ਼ਨ ਸਿੰਘ ਜੀ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਦਰਸ਼ਨ ਸਿੰਘ ਜੀ, ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਗੱਲ ਕਰਨ ਦੀ, ਕਿਉਂਕਿ ਅਸੀਂ ਬਹੁਤ ਵੱਡਾ ਪਹਿਲਾਂ 20-30 ਸਾਲ ਪਹਿਲਾਂ ਸੰਤਾਪ ਹੋ ਗਿਆ, ਜਿਹੜੀ ਸਾਡੀ ਉਮਰ ਦੇ ਲੋਕ ਆ ਸਾਨੂੰ ਪਤਾ ਹੈ, ਅਸੀਂ ਹੰਢਾਇਆ। ਅਸੀਂ ਇਹੋ ਜਿਹੀਆਂ ਗੱਲਾਂ ਨਾ ਕਰੀਏ। ਤੁਸੀਂ ਆ ਲਾਲ ਸਿੰਘ ਦਾ ਬਿਆਨ ਸੁਣਿਆ ਪਰਸੋਂ, ਕੱਲ ਕੀ ਆਇਆ ਸੀ ਅਖਬਾਰ ਦੇ ਵਿੱਚ, ਕਿ ਕਿਸਾਨਾਂ ਪਹਿਲਾਂ ਵੀ ਕਿਸਾਨਾਂ ਦੇ ਨਾਲ ਦੀ ਮਾਹੌਲ ਪੰਜਾਬ ਦਾ ਖਰਾਬ ਹੋਇਆ ਸੀ, ਕਿਸਾਨਾਂ ਨੂੰ ਕਿਹੜੇ ਕਿਹੜੇ ਚੀਜ਼ਾਂ ਨਾਲ ਜੋੜ ਰਿਹਾ? ਚਲੋ ਦਰਸ਼ਨ ਸਿੰਘ ਜੀ, ਮੈਂ ਜੇ ਤੁਹਾਡੇ ਲੀਡਰ ਗਰਾਉਣ ਲੱਗ ਪਿਆ ਤਾਂ ਸਰ ਮੈਨੂੰ ਲੱਗਦਾ ਡਿਬੇਟ ਉੱਥੇ ਹੀ ਖਤਮ ਹੋ ਜੂਗੀ ਸਾਰੀ।
आप ना करिए सर, मैं तो तुहानूं अपील करदा सारियां सियासी धिरां नूं सर, ना आप पंजाब दे माहौल बारे इहो जिहियां गल्लां करिए। हरनेक सिंह जी, मैं एक मिनट वैसा हरनेक सिंह जी, सर हुण कुछ किसान आगू वी इह गल कहिण लग पए आ केंद्र दे कोले जिहड़ी बैठक सद्दी सी उहदे विच जा के, कि जे पंजाब दा कोई माहौल खराब हुंदा उहदे लई जिम्मेवार कौन होवेगा। हरनेक सिंह जी, मैनूं इउं लगदा कि इहो जिहे बयानां तों सानूं सारिआं नूं बचणा चाहीदा। हरनेक सिंह जी, देखो जी, जिहड़ा सारिआं तों पहलों तां इह पंजाब प्रधान ते जिहड़ा हमला होइआ है, असीं बिल्कुल उहदे नाल सहमत नहीं हैगे। किसे तरहां दा वी वायलेंस, मार कुटाई, असीं उहदे बिल्कुल उहदे नाल सहमत नहीं हैगे। जिहड़ा माहौल खराब होण दी गल है, वेखो एक तरीक तों पंजाब दे लखां किसान बैठे हुए ने रेल पटड़ियां ते, किते कोई अणसुखावी घटना दी एक भी घटना वापरी, दुर्घटना। शॉपिंग मॉल रोके हुए ने, अक्सर ही शॉपिंग मॉल जिहड़े रोके ने, नौजवान सारा, कि एक भी घटना कोई वापरी पंजाब दे विच? जिहड़े असीं टोल प्लाजियां ते बैठे हुए ने धरने ला के, एक भी कोई दुर्घटना वापरी पंजाब दे विच? हुण भी माहौल खराब होंदा, साडी भी एक सीमा है कि जिथों तक असीं इह सब कासे नूं कंट्रोल कीता जा सकदा है, कंट्रोल रख्या जा सकदा है। आने वाले समय च वी असीं कोशिश करांगे कि इहनूं आपदे कंट्रोल च रख्या जावे, पर जबे बाण लाग्यो तबे रोस जाग्यो, रोज दी इनसल्ट होवेगी। इह जिहड़ी हकूमत है, इह लोहे दा खंभा बन के खड़ी रहेगी, टस तो मस ना होवेगी। तां फिर जे किते कुछ हुंदा है तां उहदी फिर जिम्मेवारी तां है ना केंद्र सरकार दी। सो इह वेखो, इन्ने लखां किसान घरां तों बाहर परड़ियां ते ने, शॉपिंग मॉल ते ने, किते पंजाब दा एक रुपये दा नुकसान जनतक या सरकारी नहीं होया? कोई लड़ाई, झगड़ा, वायलेंस कुछ नहीं। सो माहौल खराब नहीं होता, ये किसान जथेबंदियां दी सुहिरदा। ठीक है, इकबाल सिंह झूंदा जी, सर अज तो 5 साल पहला भी सर यहो जिहा एक माहौल बनिया सीगा, अंदोलन चल रहे सीगे। मेरा सवाल है झूंदा साहब, कि इहो जिहियां बयानबाजियां तो सानू बचना चाहिए, जो तुहानूं अज भी लगता है कि पंजाब का माहौल कोई खराब करना चाहता? झूंदा साहब, देखो, पंजाब का माहौल कोई नहीं खराब करना चाहता। जिन्ना शांतमय संघर्ष किसान जथेबंदियां ने इस मामले च कीता, ओहदी जिन्नी शलाघा कीती जावे थोड़ी है, जबकि उन्हां दी महीने तो उस गल सुनी नहीं गई, फिर भी शांतमय ढंग नाल उन्होंने सारा अंदोलन चलाया। सो जे बेसिटा उन्हां नूं बेइज्जत कीता गया दिल्ली च, उन्हां दी गल कोई सुनी नहीं जा रही, फिर रोसे जागणगे, फिर माड़ा मोटा नौजवान पीढ़ी है कितने माड़ा मोटा गुस्सा गिला भी हो जाता है। पर असीं चाहुंदे आ जिस तरह लीडरशिप ने, किसान लीडरशिप ने संजीदगी दिखाई है, सारे माहौल नूं शांतमय ढंग नाल चलाया, ਤਾਂ ਸੈਂਟਰ ਗੌਰਮੈਂਟ ਨੂੰ ਇਹਨਾਂ ਦੀ ਭਾਵਨਾ ਨੂੰ ਸਮਝਣਾ ਚਾਹੀਦਾ ਪੰਜਾਬ ਦੀ ਨੂੰ, ਔਰ ਉਹਨਾਂ ਨਾਲ ਵਧੀਆ ਸਲੀਕੇ ਨਾਲ ਪ੍ਰਧਾਨ ਮੰਤਰੀ ਨਾਲ ਗੱਲ ਕਰਦੇ ਆ, ਨਾ ਕੋਈ ਝਿਜਕਦਾ ਪ੍ਰਧਾਨ ਮੰਤਰੀ ਜੀ ਦਾ? ਅੱਛਾ, ਤੁਸੀਂ ਮੀਟਿੰਗਾਂ ਲੈਂਦੇ ਰਹੇ ਹੋ, ਸਮੁੱਚਾ ਪੰਜਾਬ ਬੰਦ ਹੈ, ਸਾਰੀਆਂ ਸੈਂਟਰ ਦੀਆਂ ਰੇਲਵੇਜ਼ ਬੰਦ ਨੇ, ਹੋਰ ਪ੍ਰੋਗਰਾਮ ਬੰਦ ਨੇ, ਤੇ ਕੀ ਪ੍ਰਧਾਨ ਮੰਤਰੀ ਦੇਸ਼ ਦੇ ਨਾਲ ਗੱਲ ਨਹੀਂ ਸੀ ਕਰ ਸਕਦੇ? ਗੱਲ ਕਰਕੇ ਤਾਂ ਕੋਈ ਹੱਲ ਕੱਢ ਲੈਣ। ਚੁੰਦਾ ਸਾਹਿਬ, ਤੁਸੀਂ ਬੀਜੇਪੀ ਸਰਕਾਰ ਸੰਜੀਦਾ ਨਹੀਂ ਹੈ, ਉਹਨਾਂ ਨੂੰ ਸੰਜੀਦਾ ਹੋਣਾ ਪਊਗਾ, ਤਾਂ ਕਿ ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਦਾ ਮਾਹੌਲ ਵੀ ਬਣਿਆ ਰਹੇ ਔਰ ਕਿਸਾਨਾਂ ਦੇ ਮਸਲੇ ਵੀ ਹੱਲ ਹੋਣ। ਚੁੰਦਾ ਸਾਹਿਬ, ਤੁਸੀਂ ਆਪਦੇ ਵੱਲੋਂ ਕੋਈ ਮਨ ਕੀ ਬਾਤ ਸੁਣਾ ਸਕਦੇ ਨੇ? ਮਨ ਕੀ ਬਾਤ ਸੁਣ ਨਹੀਂ ਸਕਦੇ? ਹਾਂ, ਚੁੰਦਾ ਸਾਹਿਬ, ਤੁਸੀਂ ਸਰ ਆਪਦੇ ਵੱਲੋਂ, ਪਾਰਟੀ ਵੱਲੋਂ ਕੋਈ ਕੇਂਦਰ ਨੂੰ ਕੋਈ ਚਿੱਠੀ ਵਗੈਰਾ ਲਿਖੀ ਹੈ ਕਿ ਪ੍ਰਧਾਨ ਮੰਤਰੀ ਨੂੰ ਜਾਂ ਕੇਂਦਰੀ ਮੰਤਰੀ ਨੂੰ ਵੀ ਕਿਸਾਨਾਂ ਨਾਲ ਮਿਲਿਆ ਜਾਵੇ? ਮੇਰੀ ਬੇਨਤੀ ਸੁਣੋ ਜੀ, ਅਸੀਂ ਵਫਦ ਲੈ ਕੇ ਗਏ, ਸਾਡੀ ਖੇਤਰੀ ਮੰਤਰੀ ਨੇ ਨਹੀਂ ਸੁਣੀ, ਸਾਡੀ ਉਹਨਾਂ ਦੇ ਬੀਜੇਪੀ ਪ੍ਰਧਾਨ ਨੇ ਨਹੀਂ ਸੁਣੀ, ਪ੍ਰਧਾਨ ਮੰਤਰੀ ਨੇ ਨਹੀਂ ਸੁਣੀ, ਅਸੀਂ ਕਾਹਦੀਆਂ ਚਿੱਠੀਆਂ ਲਿਖਣੀਆਂ ਉਹਨਾਂ ਨੂੰ? ਠੀਕ, ਅਸੀਂ ਤਾਂ ਹੁਣ ਟੋਟਲੀ ਉਹਨਾਂ ਤੋਂ ਖਿਲਾਫ ਹੋ ਕੇ ਖੜ ਗਏ, ਆਪਦਾ ਫੈਸਲਾ ਲੈ ਲਿਆ, ਪੰਜਾਬ ਦੇ ਹਿੱਤਾਂ ਨਾਲ ਖੜ ਗਏ, ਗੱਠਜੋੜ ਤੋੜਤਾ, ਵਜ਼ੀਰੀ ਛੱਡਤੀ, ਜੋ ਫੈਸਲੇ ਕਿਸਾਨ ਜਥੇਬੰਦੀਆਂ ਕਰਨਗੇ ਅਸੀਂ ਉਹਨਾਂ ਤੇ ਮੋਹਰ ਲਾਵਾਂਗੇ, ਪੂਰਾ ਅਕਾਲੀ ਦਲ ਪੂਰਾ ਠੋਕ ਕੇ। ਚੁੰਦਾ ਸਾਹਿਬ, ਜਿਹੜੇ ਕਿਸਾਨ ਚੁੰਦਾ ਸਾਹਿਬ ਜਿਹੜੇ ਅੰਦੋਲਨ ਚ ਬੈਠੇ ਹੋਏ ਆ, ਉਹ ਵਿਹਲੇ ਤਾਂ ਨਹੀਂ ਹੈਗੇ? ਕੌਣ ਕਹਿੰਦਾ ਜੀ ਵਿਹਲੇ ਨੇ? ਇਸ ਤਰ੍ਹਾਂ ਉਹਦਾ ਵਿਚਾਰੇ, ਉਹਨਾਂ ਦਾ ਦਰਦ ਤਾਂ ਅਸੀਂ ਸਮਝ ਨਹੀਂ ਰਹੇ, ਰੇਲਵੇ ਦੀਆਂ ਪਟੜੀਆਂ ਦਾ ਸਿਰ ਧਰੀ ਪਏ ਨੇ ਜੀ, ਬੱਚੇ ਬੀਬੀਆਂ ਛੋਟੇ ਛੋਟੇ 10-10 ਸਾਲ ਦੇ ਬੱਚੇ ਉੱਤੇ, ਇਹ ਤਾਂ ਇੱਕ ਇਸ ਤਰ੍ਹਾਂ ਦਾ ਦਰਦ ਹੈ ਪੰਜਾਬ ਦਾ ਜਿਹਨੂੰ ਕੇਂਦਰ ਨੂੰ ਸਮਝਣਾ ਚਾਹੀਦਾ ਹੈ। ਠੀਕ ਹੈ ਸਰ, ਇਹ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਇਸ ਦਰਦ ਨੂੰ ਉਹ ਸਮਝ ਨਹੀਂ ਰਹੇ। ਠੀਕ ਹੈ, ਵੈ ਸਾਹਿਬ, ਸਰ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਵਿੱਚ ਹਨੇਰਾ ਹੋ ਜਾਊਗਾ, ਪੰਜਾਬ ਵਿੱਚ ਕੋਲੇ ਦੀ ਘਾਟ ਹੈ, ਖਾਦਾਂ ਦੀ ਘਾਟ ਹੈ, ਉਹਦੇ ਕੋਈ ਵੱਖਰੇ ਰਸਤੇ ਆ ਤਿਆਰ ਹੋ ਸਕਦੇ ਆ? ਵੈ ਸਾਹਿਬ, ਸਰ ਤੁਸੀਂ ਇਹ ਸਵਾਲ ਖੜਾ ਕਰਕੇ ਪੰਜਾਬ ਦੇ ਵਿੱਚ ਕਦੇ ਇਹ ਸਵਾਲ ਕੀਤਾ ਸਰ ਕਿ ਜਿਹੜਾ ਕਿਸਾਨ ਉੱਥੇ ਬੈਠਾ ਉਹਦੇ ਘਰੇ ਆਟਾ ਹੈਗਾ ਕਿ ਨਹੀਂ ਹੈਗਾ, ਉਹਦੇ ਘਰੇ ਰੋਟੀ ਪੱਕਦੀ ਪਈ ਕਿ ਨਹੀਂ ਪੱਕਦੀ ਪਈ? ਸਰ ਅਸੀਂ ਉਸ ਕਿਸਾਨ ਦਾ ਤਾਂ ਖਿਆਲ ਹੀ ਨਹੀਂ ਕਰਦੇ ਪਏ ਵੈਦ ਸਾਹਿਬ, ਅਸੀਂ ਪੰਜਾਬ ਦੀ ਹੋਣ ਦੀ ਸਵਾਲ ਦੇ ਅੱਗੇ ਅਸੀਂ ਹਨੇਰੇ ਵਾਲਾ ਸਵਾਲ ਖੜਾ ਕਰਦੇ ਪਏ ਵੈਦ ਸਾਹਿਬ? ਕੇ ਪੀ ਜੀ, ਪੰਜਾਬ ਦਾ ਜਿਹੜਾ ਕਿਸਾਨ ਆ ਨਾ,
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਰੋਟੀ ਦਾ, ਦੇਖੋ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਿਹੜੀਆਂ ਕਿਸਾਨ ਜਥੇਬੰਦੀਆਂ ਸਾਡੇ ਅੰਦੋਲਨ ਕਰ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਬੜੀਆਂ ਸੁਹਿਰਦਤਾ ਨਾਲ ਕਿਸਾਨੀ ਨੂੰ ਬਚਾਉਣ ਨੂੰ ਲੱਗੀਆਂ ਹੋਈਆਂ ਨੇ। ਜਿਹੜੀ ਤੁਸੀਂ ਰੋਟੀ ਦੀ ਗੱਲ ਕਰਦੇ ਹੋ, ਇਹੀ ਕਿਸਾਨ ਹੈ ਜਿਹਨੇ ਸਾਰੇ ਹਿੰਦੁਸਤਾਨ ਦਾ ਪਿਛਲੇ 70 ਸਾਲਾਂ ਦੇ ਵਿੱਚ ਕੀਤਾ। ਕਾਂਗਰਸ ਪਾਰਟੀ ਕੈਪਟਨ ਅਮਰਿੰਦਰ ਸਿੰਘ ਬਾਰੇ ਸਾਰੀ ਦੁਨੀਆਂ ਨੂੰ ਪਤਾ, ਸਾਰੇ ਪੰਜਾਬੀਆਂ ਨੂੰ ਪਤਾ ਕਿ ਕਿਸਾਨੀ ਲਈ ਉਹ ਕਿੰਨੇ ਕੁ ਸੁਹਿਰਦ ਨੇ, ਇਹ ਤੁਹਾਨੂੰ ਵੀ ਪਤਾ ਆ। ਮੈਂ ਇੱਕ ਸਵਾਲ ਕਰਨਾ ਚਾਹੁੰਦਾ ਦਸਾਂ ਦਰਸ਼ਨ ਸਿੰਘ ਹੋਰਾਂ ਨੂੰ ਕਿ ਇਹਨਾਂ ਦੀ ਇੱਕ ਬੀਜੇਪੀ ਸਪੋਂਸਰਡ ਹੀਰੋਇਨ ਨੇ ਕਿਸਾਨ ਵੀਰਾਂ ਨੂੰ ਪੰਜਾਬਦਿਆਂ ਨੂੰ ਅੱਤਵਾਦੀ ਕਿਹਾ, ਉਹਦੇ ਵਾਸਤੇ ਦਰਸ਼ਨ ਸਿੰਘ ਤੇ ਬੀਜੇਪੀ ਦਾ ਇੱਕ ਪ੍ਰਤੀਕਰਮ ਜ਼ਰੂਰ ਲਓ। ਠੀਕ ਠੀਕ ਤੁਹਾਡੇ ਬੰਦੇ ਸਾਨੂੰ ਅੱਤਵਾਦੀ ਕਹਿੰਦੇ। ਠੀਕ ਹੈ ਵੈਸਾ ਵੈਸਾ ਦਰਸ਼ਨ ਸਿੰਘ ਜੀ, ਸਰ ਇਹ ਸਵਾਲ ਤਾਂ ਵਾਰ ਵਾਰ ਉੱਠਦੇ ਪਏ ਆ। ਮੇਰਾ ਸਵਾਲ ਹੈ ਦਰਸ਼ਨ ਸਿੰਘ ਜੀ, ਹੁਣ ਤੁਸੀਂ ਕੇਂਦਰੀ ਮੰਤਰੀ ਨਾਲ ਕਿਸੇ ਨਾਲ ਗੱਲਬਾਤ ਕਰੋਗੇ, ਪੰਜਾਬ ਬੀਜੇਪੀ ਤੁਹਾਡੀ ਯੂਨਿਟ ਗੱਲਬਾਤ ਕਰੂਗੀ ਕਿ ਕਿਸਾਨਾਂ ਨਾਲ ਮਿਲਣਾ ਜਾਂ ਨਹੀਂ ਮਿਲਣਾ, ਜਾਂ ਤੁਸੀਂ ਹਨੇਰੇ 'ਚ ਰੱਖੋਗੇ ਕਿਸਾਨਾਂ ਨੂੰ? ਦਰਸ਼ਨ ਸਿੰਘ ਜੀ, ਅਸੀਂ ਗੱਲ ਅੱਗੇ ਜ਼ਰੂਰ ਵਧਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਵੀ ਨਹੀਂ ਸੁਣਦੀ ਸਰ, ਹਾਈਕਮਾਨ ਤੁਹਾਡੀ ਵੀ ਨਹੀਂ ਸੁਣਦੀ ਦਰਸ਼ਨ ਸਿੰਘ ਜੀ, ਅਸੀਂ ਕੋਸ਼ਿਸ਼ ਕਰਾਂਗੇ ਜੀ, ਕੋਸ਼ਿਸ਼ ਹੀ ਕਰ ਸਕਦੇ ਹਾਂ। ਅੱਛਾ ਹਰਨੇਕ ਸਿੰਘ ਜੀ, ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ। ਹਰਨੇਕ ਸਿੰਘ ਜੀ, ਤੁਹਾਡੇ ਬਾਰੇ ਚਰਚਾ ਚੱਲ ਰਹੀ ਹੈ ਕਿਸਾਨ ਜਥੇਬੰਦੀਆਂ ਦੀ, ਵੀ ਉਹਨਾਂ ਨੇ ਇੱਕ ਫੈਸਲਾ ਅੱਛਾ ਕੀਤਾ ਕੇਂਦਰ ਸਰਕਾਰ ਨਾਲ ਬੈਠਕ ਦਾ, ਉਸ ਬੈਠਕ ਦੇ ਵਿਚਾਲੇ ਉੱਥੇ ਜਾ ਕੇ ਉਹਨਾਂ ਨੇ ਵਾਕਆਊਟ ਕਰਕੇ ਵੀ ਇੱਕ ਚੰਗਾ ਫੈਸਲਾ ਕਰ ਲਿਆ, ਇਹ ਤੁਹਾਡੀ ਕਿਸਾਨ ਜਥੇਬੰਦੀਆਂ ਵਿੱਚ ਚਰਚਾ ਚੱਲਦੀ ਵੀ। ਮੇਰਾ ਸਵਾਲ ਹੈ ਸਰ, ਕੇਂਦਰ ਸਰਕਾਰ ਨੂੰ ਤੁਸੀਂ ਚੁਰਾਏ ਵਿੱਚ ਖੜਾ ਕਰਤਾ ਕਿ ਨਾ ਹੁਣ ਇੱਧਰ ਜਾਣ ਜੋਗੀ ਨਾ ਉੱਧਰ ਜਾਣ ਜੋਗੀ? ਹਰਨੇਕ ਸਿੰਘ ਜੀ, ਇਹੋ ਜਿਹਾ ਵਿਚਾਰ ਅੱਗੇ ਲੈ ਕੇ ਆ ਰਹੇ ਹੋ ਜਾਂ ਕੀ ਲੈ ਕੇ ਆ ਰਹੇ ਹੋ, ਕੀ ਰਣਨੀਤੀ ਤੁਹਾਡੀ ਹੁਣ? ਇੱਕ ਤਾਂ ਜਿਹੜੇ ਸਾਡੇ ਬੀਜੇਪੀ ਦੇ ਸਾਥੀ ਇਹ ਕਹਿ ਰਹੇ ਨੇ ਕਿ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਹੀ ਕਰ ਸਕਦੇ ਹਾਂ। ਵੇਖੋ ਉਹਨਾਂ ਦੇ ਚਿਹਰੇ ਤੋਂ, ਉਹਨਾਂ ਦੀ ਗੱਲਬਾਤ ਤੋਂ ਤੁਹਾਨੂੰ ਉਹਨਾਂ ਦੀ ਵਿਚਾਰਾਪਣ ਕਿੰਨੇ ਦਿਸਦਾ ਹੈ। ਇਹਦੇ ਤੋਂ ਸਾਫ਼ ਹੈ ਕਿ ਕੇਂਦਰ ਪੰਜਾਬ ਦੇ ਇਹ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦੇ ਹੈਗੇ ਨੇ ਨੁਮਾਇੰਦੇ, ਇਹਨਾਂ ਦੀ ਵੀ ਨਹੀਂ ਸੁਣਦੀ, ਬਿਲਕੁਲ ਨਹੀਂ ਸੁਣਦੀ, ਪਤਾ ਇਹਨਾਂ ਨੂੰ ਵੀ ਹੈਗਾ ਹੈ, ਪਰ ਟੀਵੀ 'ਤੇ ਆ ਕੇ ਨਹੀਂ ਬੋਲਣਗੇ ਵਿਚਾਰੇ, ਉਹ ਉਹਨਾਂ ਦੀ ਮਜਬੂਰੀ ਹੈ। ਉਹਨਾਂ ਦਾ ਵਿਚਾਰਾਪਣ ਵੇਖੋ ਤੁਸੀਂ ਕਿਵੇਂ ਵਿਚਾਰਾਪਣ ਹੈ, ਜਿਹੜਾ ਹੁਣ ਕੇਂਦਰ, ਵੇਖੋ ਮੱਛੀ ਜਿਹੜੀ ਨਾ ਉਹ ਫਸਦੀ ਹੈ ਜਾਲ ਦੇ ਵਿੱਚੋਂ ਨਿਕਲਣ ਵਾਸਤੇ ਤੇ ਹੋਰ ਫਸਦੀ ਜਾਂਦੀ ਹੈ, ਇਹੀ ਹਾਲਤ ਅੱਜ ਅਸੀਂ ਕੇਂਦਰ ਦੀ ਕਰਨੀ ਹੈ, ਉਹ ਨਿਕਲਣਾ ਚਾਹੁੰਦੀ ਇਹਦੇ ਚੋਂ, ਪਰ ਅਸੀਂ ਉਹ ਜਿੰਨਾ ਨਿਕਲਣਾ ਚਾਹੁੰਦੀ ਉਹ ਫਸਦੀ ਜਾਂਦੀ ਹੈ, ਔਰ ਆਉਣ ਵਾਲੇ ਸਮੇਂ 'ਚ ਇਸ ਤਰੀਕੇ ਨਾਲ ਫਸਾਵਾਂਗੇ ਜਿਹਨੂੰ ਪੰਜਾਬੀ 'ਚ ਕਹਿੰਦੇ ਨਾ ਨਾਸੀ ਧੂੰ, ਅਸੀਂ ਨਾਸੀ ਧੂੰ ਦੇਣਾ ਹੈ ਇਹ ਮੋਦੀ ਹਕੂਮਤ ਦੇ, ਕਿਉਂਕਿ ਇਹ ਜਿਹੜੇ ਇੱਕ ਕਾਨੂੰਨ ਨੇ ਇਹ ਤਾਂ ਰੱਦ ਹੋਣਗੇ ਹੀ ਹੋਣਗੇ, ਇਹ ਰੱਦ ਹੋਣਗੇ। ਸਾਨੂੰ ਆਪਦੀ ਲੜਾਈ ਤੇ ਭਰੋਸਾ, ਆਪਦੀ ਨੀਤ ਨੀਤੀ ਤੇ ਭਰੋਸਾ ਹੈ, ਇਹ ਰੱਦ ਹੋਣਗੇ, ਹਰ ਹੀਲੇ ਹੋਣਗੇ। ਦਰਸ਼ਨ ਸਿੰਘ ਜੀ, ਇਹਨਾਂ ਨੂੰ ਭਰੋਸਾ ਹੈਗਾ ਤੁਹਾਨੂੰ ਆਪਦੀ ਹਾਈਕਮਾਨ ਤੇ ਭਰੋਸਾ ਹੈਗਾ ਕਿ ਨਹੀਂ? ਦਰਸ਼ਨ ਸਿੰਘ ਜੀ, ਲਾਸਟ ਸਵਾਲ। ਹੈਗਾ ਜੀ, ਹੈਗਾ ਭਰੋਸਾ, ਹੈਗਾ, ਕੋਸ਼ਿਸ਼ ਕਰਾਂਗੇ ਅਸੀਂ ਪੂਰੀ, ਤੁਹਾਨੂੰ ਕੱਲ੍ਹ ਨਹੀਂ ਕਿਹਾ। ਅੱਛਾ ਚਲੋ, ਬਹੁਤ ਧੰਨਵਾਦ ਦਰਸ਼ਨ ਸਿੰਘ ਜੀ, ਇਹਨਾਂ ਨੇ ਤੁਹਾਨੂੰ ਵਿਚਾਰਾ ਸ਼ਬਦ ਤੱਕ ਕਿਹਾ ਤਾਂ ਮੈਂ ਤਾਂ ਨਹੀਂ ਵਰਤੂੰਗਾ ਉਹ ਸ਼ਬਦ। ਵੈਸ ਸਾਹਿਬ ਤੁਹਾਡਾ ਬਹੁਤ ਧੰਨਵਾਦ, ਚੂੰਦਾ ਸਾਹਿਬ ਤੁਹਾਡਾ ਬਹੁਤ ਧੰਨਵਾਦ, ਹਰਨੇਕ ਸਿੰਘ ਜੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਥੈਂਕ ਯੂ ਸੋ ਮਚ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਸਾਰੇ ਪੈਨਲਿਸਟ ਨੂੰ, ਸਤਿ ਸ਼੍ਰੀ ਅਕਾਲ। ਚਲੋ, ਸਾਡੀ ਨਜ਼ਰ ਰਹੂਗੀ ਕਿਸਾਨਾਂ ਦੀ ਬੈਠਕ 'ਤੇ, ਕਿਸਾਨ ਬੈਠਕ ਵਿੱਚ ਕੀ ਫੈਸਲੇ ਕਰਦੇ ਆ, ਪਰ ਕੁੱਲ ਮਿਲਾ ਕੇ ਸਵਾਲ ਇਹ ਹੈਗਾ ਕਿ ਕਿਸਾਨਾਂ ਨੇ ਹੁਣ ਜਿਹੜਾ ਐਲਾਨ ਕਰ ਦਿੱਤਾ, ਹਾਲਾਂਕਿ ਉਸ ਤੋਂ ਪਹਿਲਾਂ ਇਹ ਕਹਿ ਦਿੱਤਾ ਸੀਗਾ ਇਸ ਨੂੰ ਦੇਸ਼ ਵਿਆਪੀ ਅੰਦੋਲਨ ਬਣਾਵਾਂਗੇ, ਹੁਣ ਭਾਰਤੀ ਜਨਤਾ ਪਾਰਟੀ ਲਈ ਜਾਂ ਕੇਂਦਰ ਸਰਕਾਰ ਦੇ ਲਈ ਉਹਨਾਂ ਦੀ ਇਹ ਬਹੁਤ ਵੱਡੀ ਦਿੱਕਤ ਹੈ ਕਿ ਕਿਸਾਨ ਜੇ ਨਾਰਾਜ਼ਗੀ ਇਹਨਾਂ ਦੀ ਵੱਧਦੀ ਹੈ ਤਾਂ ਉਸ ਦੇ ਵਿਚਾਲੇ ਕੋਈ ਬੈਠਕ ਹੋਰ ਜਲਦੀ ਨਹੀਂ ਸੱਦੀ ਜਾਂਦੀ ਤਾਂ ਇਹ ਅੰਦੋਲਨ ਜਿਹੜਾ ਹੋਰ ਤੇਜ਼ ਹੋ ਸਕਦਾ ਹੈ। ਪਰ ਇਹ ਮੰਚ ਵਾਰ ਵਾਰ ਅਪੀਲ ਕਰਦਾ ਕਿ ਕਿਸੇ ਦੇ ਲੀਡਰ ਦੇ ਬਹਿਕਾਵੇ ਵਿੱਚ ਆ ਕੇ ਉਹਦੇ ਪਾਸ਼ਣਾਂ ਨੂੰ ਸੁਣ ਕੇ ਤੁਸੀਂ ਭਾਵੁਕ ਨਹੀਂ ਹੋਣਾ ਗਾ, ਸੈਂਟੀਮੈਂਟਸ ਤੁਹਾਡੇ ਉਹ ਹਰਟ ਕਰਨ ਦੀ ਕੋਸ਼ਿਸ਼ ਵੀ ਕਰਨਗੇ। ਇਹ ਮੰਚ ਵਾਰ ਵਾਰ ਅਪੀਲ ਕਰਦਾ ਪੰਜਾਬ ਦੀ ਸ਼ਾਂਤੀ ਨੂੰ, ਪੰਜਾਬ ਦੇ ਮਾਹੌਲ ਨੂੰ ਤੁਸੀਂ ਆਪਦੇ ਹੱਥਾਂ ਵਿੱਚ ਰੱਖਣਾ, ਤੁਹਾਡੇ ਹੱਥਾਂ ਵਿੱਚ ਹੀ ਪੰਜਾਬ ਸੁਰੱਖਿਅਤ ਹੈ। ਜਿਹੜਾ ਇਹ ਸਵਾਲ ਹੈ ਬੈਠਕ ਵਾਲਾ, ਇਹ ਬੈਠਕ ਫਿਰ ਵੀ ਹੋਵੇਗੀ, ਅਸੀਂ ਉਮੀਦ ਕਰਦੇ ਹਾਂ ਬੈਠਕ ਹੋਊਗੀ, ਬੈਠਕ ਵਿੱਚ ਕੋਈ ਨਤੀਜਾ ਵੀ ਨਿਕਲੇਗਾ। ਇਹ ਇੱਦਾਂ ਹੀ ਹੁੰਦੀਆਂ ਜਦੋਂ ਪੋਲੀਟੀਕਲ ਡਿਪਲੋਮੈਸੀ ਹੁੰਦੀ ਹੈ, ਉਸ ਦੇ ਵਿਚਾਲੇ ਬੈਠਕ ਸੱਦੀ ਜਾਂਦੀ ਹੈ, ਬੈਠਕ ਵਿੱਚ ਗੱਲਬਾਤ ਨਹੀਂ ਕੀਤੀ ਜਾਂਦੀ, ਫਿਰ ਕਿਸੇ ਹੋਰ ਨਾਲ ਗੱਲਬਾਤ ਕਰਵਾਈ ਜਾਂਦੀ ਹੈ, ਇਹੋ ਜਿਹਾ ਬਹੁਤ ਕੁਛ ਹੁੰਦਾ। ਇਹੋ ਜਿਹੇ ਸਾਰੇ ਪੜਾਅ ਤੁਹਾਡੇ ਅੱਗੇ ਅਸੀਂ ਰੱਖਾਂਗੇ ਇਕੱਲਾ ਇਕੱਲਾ, ਪਰ ਕੁੱਲ ਮਿਲਾ ਕੇ ਸਵਾਲ ਪੰਜਾਬ ਦੀ ਹੋਂਦ ਹੈ ਅਤੇ ਉਸ ਸਵਾਲ ਨੂੰ ਵੱਡਾ ਕਰਕੇ ਰੱਖਿਆ ਕਰੋ, ਇਕੱਲਾ MSP 'ਤੇ ਨਾ ਟਿਕ ਜਿਆ ਕਰੋ, ਇਹਨਾਂ ਕਾਨੂੰਨਾਂ ਦੇ ਵਿਚਾਲੇ ਹੋਰ ਵੀ ਬਹੁਤ ਕੁਛ ਹੈ ਅਤੇ ਸਾਰੀ ਸਿਆਸਤ ਨੂੰ ਸਮਝਣਾ ਸਾਡਾ ਫਰਜ਼ ਹੈ। ਕੋਸ਼ਿਸ਼ ਮੈਂ ਕਰਦਾ ਕਿ ਰੋਜ਼ ਕੋਈ ਨਾ ਕੋਈ ਇਹੋ ਜਿਹਾ ਪੁਆਇੰਟ ਤੁਹਾਡੇ ਅੱਗੇ ਰੱਖਿਆ ਜਾਵੇ ਜਿਹਨਾਂ ਤੁਹਾਨੂੰ ਇਹਨਾਂ ਕਾਨੂੰਨਾਂ ਬਾਰੇ ਸਾਰੀ ਸਮਝ ਆ ਸਕੇ। ਬਹੁਤ ਧੰਨਵਾਦ।